वो तो वादे करता ही मैं नशा बंद कर दूँ हफ्ते चो हूँ दो साल हो गए बने हजे भी नहीं बंद हुआ हूँ इस बाद काम करना तो खत्म तो बस आ दूजा भी कम ब्याहला भी बंदे का खत्म हो जाऊ आने वाली पीढ़ी च पर जो कानून आपका काम ही नहीं करता फिर अक्का बंदा की करूगा शरे आ मुंडे नशे ना मर रहे हैं सारे में औरतें चिट्टा बेचदियाँ जी पीदियाँ ने जे कोई इदा ही उठता गा नौजवान उन्होंने कहने अं कपड़े पाड़ के चले जावे साढ़े खिलाफ बोले प्रमोशन ही कर रही है एक प्रकार जो बंद नहीं करा रही जो कोई किसी कोई चमचा भुक्की का खाँदा है तो उन्होंने कार्रवाई जल्दी करने फिर कानून वो हरकत जा जाता गा असी समाज इन्हों के कारण का सिद्धू मूसेवाला मुंडा भी मरवा लिया वो इन्हों सियासतों ने मरवाता भरावा वो हीरा सीगा देश का वो नशे बेचने वाले तो आजाद फिरते ने जो नशा छुड़ाते ने नशा बिकलों हटाते ने उन्होंने पैर च पा के अंदर किया हो साढ़े तो जवाक मरी जाते साढ़े को जो सा बच्चे मर गए जोड़ा कहता सी मैं सिवे बलते नहीं जीते इन्हों मैं चांगा नहीं सुने जी मैं तो बैन नहीं सुने जाते अज सुन ले हर एक पिंड रोज़ एक बंदा मरता मेरा बच्चा मैं फैल लवाई हुई है मेरे को बहुत घट वाहन है पर वह भी वाहन बेच के भेजूंगा बाहर पर डर ही इन्ना पै गया यार मेरे किसी की फायदा अपना बच्चा बाहर पहुंचे फायदा नहीं बाहर देसी की फायदा ना कमाई करूँ अपना कमाई तो की लैने नशे तो बचूगा अकालिया ने जी जड़ लाई है नशे की तो जो कैप्टन से उन्हें पालिया हूँ ये उन्होंने फल खा रहा है सानू दिखाते ने इन्ने फट ले तस्कर इन्ने फट ले कुछ नहीं डाल ड्रामे ने सत श्री अकाल बी सोशल के प्रोग्राम के सारे का स्वागत है मैं मनप्रीत रामणवास पंजाब दे विच सत्ता बदल हुई तो पंजाब दे लोकां नूं लग्या कि पंजाब दे विच वड्डा बदल होवेगा पर अज मानसा दे विच एक वड्डा इकट्ठ किया गया है इकट्ठ इस करके किया गया है कि पिछले दिन परविंदर सिंह झोटा नाम के व्यक्ति को गिरफ्तार किया गया उन्हां उत्ते दोष यह सी कि उन्होंने एक व्यक्ति उसके गल दे विच हार पा के घुमाया गया घुमाया इस करके गया क्योंकि वह नशे बेचता सी परविंदर सिंह झोटा का दावा है अज इत्थे नौजवान भी पहुँचे ने ते बहुत सारे जिहड़े बजुर्ग ने वह भी पहुँचे ने अज उन्हां दी रिहाई नूं लैके उन्हां दे दित्ते गए परचे ने जिहड़े उन्हां नूं रद्द करवाउण दे लई लोक वड्डी गिणती दे विच इकट्ठे होए ने खास तौर ते बजुर्ग वड्डी गिणती दे विच इकट्ठे होए ने बापू चिट्टा आम ही बिकदा आम ही बिकी जांदा कोई तो पाबंदी कुछ नहीं होया तो जी अज परविंदर सिंह झोटा दी रिहाई नूं लैके इत्थे पहुँचे हो हां जी इह उदों तक इह मोर्चा लगदा रहूगा जदों तक रिहा नहीं करदा हां हां उन्नां चिर उन्नां चिर लगूगा जी वादे करता ही मैं नशा बंद कर दूं हफ्ते हूं दो साल हो गए बने हजे भी नहीं बंद होया कुकड़ी चली जांदा भगवंत मान कहते रहे सत्ता चाहन तो पहला कहते पंजाब के नौजवान मैथों लाशा बनते देखे नहीं जा रहे तो अज भी नौजवान लाशा बन रहे हैं हाँ फिर इस करके बन रहे हैं ना वो तो लारे ना हुण बढ़ गया जी बन के हुण फिर करूगा भी की जो सच्चे बंदे दे मगर तुसीं देख रहे हो किन्नी दुनिया आ रही है जी सारी कचहरी भरी है सारा अड्डे तकर इन्ना रस हैगा जे सच्ची गल है ताइयों रल रहा है क्योंकि किवें पुलिस सरकारां ते पुलिस मिल के दोनों जाने ये धंधा चलवा रहे हैं क्योंकि किमें इन्होंने जेबा ऐटोमैटिक ही भरी जाते हैं लोग जो बेचने वाले नशा जी नशा खाने वाले भी लोग इन्होंने इन्ने करते कि पलेदार जूनियन च बग जो उत्थे मतलब कि भी इन्ना नशे तो बिना काम नहीं करते हुण इस तों बाद काम करना तो खत्म तो बस आ दूजा भी कम ब्याहला भी बंदे का खत्म हो जाऊ आने वाली पीढ़ी चुनाव लगता है कि चिट्टे तो अलावा होर भी बहुत सारे नशे बिक रहे हैं चिट्टा तो एक पास है जिहदे कोल 2 रुपये ने वह पीता से वध जिहदे कोल 2 रुपये सीगे जिहड़ा गरीब बंदा सी उन्हां नूं इन्हां ने लाता गोलियां कैप्सूलां दे वह भी चिट्टा ही है हाँ वह भी चिट्टा ही है जे बाई जी आपां समझीए तां पर सरकारां नाल फिर धन्नवाद करिए जे सरकारां मतलब कि भी कंट्रोल इहते करन इन्हां नूं खिच्चण पुलिस वालिआं नूं पुलिस वालिआं नूं जे सरकारां दाब पाउंदियां ने ये करके तो फिर ये काम हुंदा नहीं पुलिस वाले झूठा परचा पहला पाता झूठे ते आ हुण पाता हुण इहदा हल इह इत्थों तक जाऊगा कि मान के तुसीं देख ही रहे हो भी इन्ना रासा सारिया पार्टियां पहुँच रही ने एक बंदे की गल क्योंकि किवें ये काम चाहिदा सी पुलिस ते सरकारां नूं जिहड़ा इह बंदे ने काम करिआ तां इस करके इहदे मगर इन्नी दुनिया हैगी जी तो एक होर भी है सरकार जिहड़ा पुलिस प्रशासन उह कहिंदे एक रिपोर्ट आई है परविंदर सिंह झोटा दी उहदे विच नशे का सेवन करता पाया गया परविंदर सिंह झोटा
नशे का सेवन सूवन तो बई जी कानून जो आ सेवन होंगे को फिर वो नशे आया क्यों रोकता यह समझ ला इस गल भी यार जे ये गल होंगी ये आ गल ए होंगी फिर क्यों ये इस कामों करता इन्हें कहना कोई मंत्री बनना सी साडे नाल मुंडा खेडता रहा इन्ना वधिया बंदा है जे हुण लोग उहनूं ठीक है जदों इस काम दे विच फड़ लिया हुण बाई दोहन चाहे ए लाई जाण भी वह जिहड़ी जनानी ने जिहड़ी जनानी ने इहदे केस पाया वह दसे भी हाँ ये गल की हैगी उहनूं कोई भैण तो बना उहने गल नहीं करी कोई अपना मतलब कि कोई यह जी उन्होंने गलत गल नहीं कही भी कोई गलत गल कही हो चल अं कहता भाई तू खाती पीते इन थान आ गई तेरा इलाज करा दें कि वही गल हो गई है तो एक होर भी आ सरकार जी प्रशासन ये भी कह रहा कहिंदे कानून आ जिहड़ा वह हाथ च लैण की किसी को आग्या नहीं हैगी प्रशासन काम करूगा ना कि आम बंदा तुहानू की लगता सरकार प्रशासन तो भाई जी हुण नशा बकया रही है प्रशासन कित्थों हटा दूगा मतलब कि भी मैडिकल वाले की होर की वह पैसे देने भी तैयार से झोटे भी तू यार आ चक तू की लैना तो पासे हो जा वो कहना भाई जो थोड़े ना मैं गल करी भी तुम नशे बंद कर दो तुम कहते भी सानू कह पैसे ले ला वो इस गल तो गल बिगड़ गई ना तो हम उन्होंने पैसे देने योग रहे थे ना उन्होंने हटाने योग रहे आ सारे सामने सच आ गया भाई जी ये तो बहुत लम्मा काम जाऊगा जे बंद ना इन्होंने छड़ा दे झूठे केस इस तरह पाए तो यह आने वाले टाइम एड्डा बुरा हाल होना भाई साडे मानसा जिले चो तो कोई पार्टी मैं लगता वोट ही नहीं पानी किसी ने गाहां नूं जी ये गल समझ लैण मान मान ये गल समझ ले भी जिहड़े देख साडे नाल आई वारी इस तरह हुंदा है जो तो सरकार तो हाँ कांग्रेस की हुंदी है वह तो इत्थे अकाली जित्ते हुंदे सी जदों इत्थे अकाली जित्ते हुंदे सी उत्थे कांग्रेस जित्ती हुंदी सी हैं वह साडा तो वह बुरा इन्ना बुरा हाल हो गया तो कि एक बंदा जित्या सी वह रिश्वत च फस गया भी कहण दा मतलब साडा इह जिला खाली है 15 साल तो ਇਹਦਾ ਕੋਈ ਬਾਲੀ ਵਾਰਸ ਨਹੀਂ ਕੁਛ ਨਹੀਂ ਇੱਥੇ ਇੱਥੇ ਲੋਕ ਬਠਿੰਡੇ ਤੋਂ ਹੋਰ ਆ ਏਰੀਏ ਤੋਂ ਦੂਰ ਤੋਂ ਨਸ਼ਾ ਲੈ ਲੈ ਆਉਂਦੇ ਆ ਬਾਈ ਜੀ ਅਸੀਂ ਵੀ ਖਾਂਦੇ ਪੀਂਦੇ ਸੀਗੇ ਪਰ ਨਸ਼ੇ ਦੇਖ ਕੇ ਇਸੇ ਕਾਰਨ ਹੀ ਛੱਡਿਆ ਵੀ ਬਾਈ ਜੀ ਇਹਦੇ 'ਚ ਕੁਛ ਨਹੀਂ ਤਾਂ ਕਰਕੇ ਇਸ ਬੰਦੇ ਦੇ ਮਗਰ ਸੱਚੇ ਹੋ ਕੇ ਆਏ ਹਾਂ ਸਾਰੀ ਉਮਰ ਬੰਦਾ ਮਾੜਾ ਵੀ ਨਹੀਂ ਹੁੰਦਾ ਸਾਰੀ ਉਮਰ ਬੰਦਾ ਚੰਗਾ ਵੀ ਨਹੀਂ ਹੁੰਦਾ ਪਰ ਭਰਾਵਾ ਇਹਨੇ ਭਗਵੰਤ ਮਾਨ 'ਤੇ ਐਡਾ ਮਾਨ ਸੀ ਅਸੀਂ ਕਾਂਗਰਸੀ ਬੰਦੇ ਸੀਗੇ ਅਸੀਂ ਕਾਂਗਰਸ ਵਾਲਿਆਂ ਨੇ ਵੀ ਵੋਟ ਦੇ ਦਿੱਤੀ ਵੀ ਚੱਲ ਯਾਰ ਕੋਈ ਨਹੀਂ ਜੋ ਜਿੱਤਣਗੇ ਅਸੀਂ ਇਹਨਾਂ ਨੂੰ ਵੋਟ ਦੇ ਦਿਓ ਅਸੀਂ ਸਮਾਧੀ ਇਹਨਾਂ ਦੇ ਕਾਰਨ ਦਾ ਅਸੀਂ ਆਪਦਾ ਸਿੱਧੂ ਮੂਸੇ ਵਾਲਾ ਮੁੰਡਾ ਵੀ ਮਰਵਾ ਲਿਆ ਜੀ ਉਹ ਇਹਨਾਂ ਸਿਆਸਤਾਂ ਨੇ ਮਰਵਾਤਾ ਭਰਾਵਾ ਉਹ ਹੀਰਾ ਸੀਗਾ ਦੇਸ਼ ਦਾ ਆਪਣੇ ਦੇਸ਼ ਦਾ ਹੀ ਸੀਗਾ ਜੀ ਇਹ ਵੀ ਹੁਣ ਮੁੰਡੇ ਦੀ ਐਡੀ ਚੜ੍ਹਾਈ ਹੋ ਜੂ ਤੂੰ ਇਸੇ ਗੱਲ 'ਤੇ ਦੇਖ ਲਈ ਜੇ ਇਹਨਾਂ ਨੇ ਰਿਹਾ ਕਰਤਾ ਤਾਂ ਉਹ ਮਤਲਬ ਕਿ ਵੀ ਉਹੀ ਗੱਲ ਹੋ ਗਈ ਜਿਹਦਾ ਪ੍ਰਸ਼ਾਸਨ ਕੁਛ ਕਰੂਗਾ ਠੀਕ ਹੈ ਨਹੀਂ ਇੱਕ ਕਮੇਟੀ ਐਸੀ ਹੀ ਬਣੂਗੀ ਕਿ ਜੇ ਪੁਲਿਸ ਨਾ ਕਰੂਗੀ ਤਾਂ ਉਹ ਕਰੂਗੀ ਕਮੇਟੀ ਜਿਹੜੀ ਝੋਟਾ ਬਣਾਊਗਾ ਜੀ ਇਹ ਲੋਕ ਨੇ ਮਾਨਸਾ ਦੇ ਵਿੱਚ ਇਕੱਠੇ ਹੋਏ ਨੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਪੰਜਾਬ ਸਰਕਾਰ ਬਦਲੀ ਸੱਤਾ ਬਦਲੀ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਪਰ ਪੰਜਾਬ ਦੇ ਵਿੱਚ ਚਿੱਟਾ ਵੀ ਉਸੇ ਤਰ੍ਹਾਂ ਹੀ ਵਿਕ ਰਿਹਾ ਬਹੁਤ ਸਾਰੇ ਨੌਜਵਾਨ ਨੇ ਬਾਈ ਜੀ ਕਿਹੜੇ ਪਿੰਡ ਤੋਂ ਆਏ ਆ ਕੱਲੋ ਤੋਂ ਵੀਰ ਜੀ ਨਸ਼ਾ ਉਸ ਤਰ੍ਹਾਂ ਵਿਕ ਰਿਹਾ ਹਾਂ ਵਾਧੂ ਜੀ ਜੀ ਅੱਜ ਪਰਮਿੰਦਰ ਝੋਟੇ ਦੀ ਗ੍ਰਿਫਤਾਰੀ ਨੂੰ ਲੈ ਕੇ ਰਿਹਾਈ ਨੂੰ ਲੈ ਕੇ ਇੱਥੇ ਪਹੁੰਚਿਓ ਹਾਂ ਜੀ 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 ਪਰਮਿੰਦਰ ਝੋਟੇ ਦੇ ਕੇ ਵੀ ਦੋਸ਼ ਲਾਇਆ ਜਾ ਰਿਹਾ ਕਹਿੰਦੇ ਉਹ ਖੁਦ ਨਸ਼ੇ ਕਰਦਾ ਸੀਗਾ ਤੁਹਾਨੂੰ ਕੀ ਸਚਾਈ ਲੱਗਦੀ ਹੈ ਦੇਖੋ ਪਹਿਲਾਂ ਹੋ ਸਕਦਾ ਜੀ ਕੋਈ ਬੰਦਾ ਉਹ ਤੋਂ ਥੋੜਾ ਜਿਹਾ ਪ੍ਰਭਾਵਿਤ ਹੋ ਕੇ ਜੀ ਦੁਬਾਰੇ ਨਸ਼ੇ ਤੋਂ ਮੁੜਿਆ ਜੀ ਤਾਂ ਲੋਕਾਂ ਦਾ ਉਹ ਸਾਥ ਮਿਲਿਆ ਉਹਨੂੰ ਜੀ ਉਹਨੂੰ ਨਸ਼ਾ ਛੱਡਿਆ ਤੇ ਬਾਕੀ ਹੁਣ ਉਹ ਨਸ਼ਾ ਛਡਾਉਣ ਤੇ ਤੁਰ ਪਿਆ ਜੀ ਇਹ ਭਗਵੰਤ ਮਾਨ ਜਦੋਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਸਨ ਤਾਂ ਉਦੋਂ ਇਹ ਕਹਿੰਦੇ ਰਹੇ ਕਿ ਪੰਜਾਬ ਦੇ ਪੁੱਤ ਜਿਹੜੇ ਨੇ ਉਹ ਲਾਸਾਂ ਬਣ ਰਹੇ ਨੇ ਮੈਂ ਦੇਖ ਨਹੀਂ ਸਕਦਾ ਪਰ ਅੱਜ ਮੁੱਖ ਮੰਤਰੀ ਨੇ ਤੁਹਾਨੂੰ ਕੀ ਲੱਗਦਾ ਕਿ ਬਦਲ ਨਹੀਂ ਹੋਇਆ ਜਾਂ ਨਸ਼ੇ ਤੇ ਉਹਦਾ ਪੂਰਾ ਦੇਖ ਵੀ ਨਹੀਂ ਰਿਹਾ ਜੀ ਦੇ ਵੱਲ ਜੀ ਹਾਂਜੀ ਪਰ ਉਹ ਕਹਿੰਦੇ ਰਹੇ ਨੇ ਮਹਿੰਦਰ ਸਿੰਘ ਦਾ ਮੁੱਢਾ ਪੰਜਾਬ ਦੇ ਪੁੱਤਾਂ ਦਾ ਲੋਕ ਇਹ ਨੌਜਵਾਨ ਅੱਜ ਤੁਰੇ ਫਿਰਦੇ ਨੇ ਦੇਖੋ ਇਹ ਸਾਰੇ ਉਹਦੇ ਭਗਵੰਤ ਮਾਨ ਦੇ ਨਾਲ ਸੀ ਅਸੀਂ ਵੀ ਖੁਦ ਵੋਟਾਂ ਪਾਈਆਂ ਪਰਮਿੰਦਰ ਝੋਟਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ ਜੀ ਕ੍ਰਿਕਟ ਖੇਡਦਾ ਰਿਹਾ ਮੁੰਡਾ ਉਹ ਅਸੀਂ ਆਉਂਦੇ ਰਹੇ ਉਹਦੇ ਕੋਲੇ ਜੀ ਬਹੁਤ ਵਧੀਆ ਪਲੇਅਰ ਸੀ ਪਰ ਅੱਜ ਕੱਲ ਕੋਈ ਸੁਣ ਨਹੀਂ ਰਿਹਾ ਇਹਨਾਂ ਦੀ ਜੀ ਯਾਨੀ ਕਿ ਚਿੱਟਾ ਅੱਜ ਵੀ ਉਸ ਤਰ੍ਹਾਂ ਵਿਕ ਰਿਹਾ ਜਿਵੇਂ ਅਕਾਲੀ ਤੇ ਕਾਂਗਰਸ ਵੇਲੇ ਵਿਕਦਾ ਵਾਧੂ ਸਾਡੇ ਪਿੰਡ ਵਾਧੂ ਵਿਕਦਾ ਜੀ ਕੱਲੋ ਨਜਾਇਜ਼ ਵਿਕਦਾ ਝੋਟਾ ਗਿਆ ਇੱਕ ਦੋ ਵਾਰੀ 2076 ਪਲੇਟ ਵੀ ਹੋਈ ਆ ਹੁਣ ਕੁਝ ਕੰਟਰੋਲ ਹੋਇਆ ਕੁਝ ਨੌਜਵਾਨ ਆਪ ਸਾਡੇ ਪਿੰਡ ਦੇ ਨੂੰ ਉੱਤਾ ਚੱਕਿਆਗਾ ਤੇ ਨਾਲ ਤੁਰਦੇ ਨੇ ਨੌਜਵਾਨ ਵਧੀਆ ਇੱਕ ਮੈਂ ਵਿਧਾਇਕ ਦਾ ਇੰਟਰਵਿਊ ਕੀਤਾ ਆਮ ਆਦਮੀ ਪਾਰਟੀ ਦੇ ਤਾਂ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਮੈਂ ਜੋ ਸਵਾਲ ਕੀਤਾ ਪਰਮਿੰਦਰ ਝੋਟੇ ਦਾ ਉਹ ਕਹਿੰਦੇ ਜੀ ਕਾਨੂੰਨ ਹੱਥ 'ਚ ਨਾ ਲਾਓ ਕਾਨੂੰਨ ਹੱਥ 'ਚ ਲੈਣ ਦੀ ਆਗਿਆ ਨਹੀਂ ਤੁਹਾਨੂੰ ਲੱਗਦਾ ਪ੍ਰਸ਼ਾਸਨ ਦੀ ਨਕਾਮੀ ਜੇ ਕਾਨੂੰਨ ਆਪਦਾ ਕੰਮ ਆਪ ਕਰੇ ਤਾਂ ਲੋਕਾਂ ਨੂੰ ਕਾਨੂੰਨ ਹੱਥ 'ਚ ਲੈਣ ਦੀ ਕੀ ਲੋੜ ਹੈ ਜੀ ਕਿਤੇ ਨਾ ਕਿਤੇ ਕਾਨੂੰਨ ਤੋਂ ਲੋਕ ਬੇਵਾਰੇ ਹੋ ਰਹੇ ਨੇ ਜੀ ਤਾਂ ਕਰਕੇ ਲੋਕਾਂ ਨੂੰ ਕਾਨੂੰਨ ਹੱਥ 'ਚ ਲੈਣਾ ਪਿਆ ਤੁਹਾਨੂੰ ਲੱਗਦਾ ਹੈ ਕਿ ਮਜਬੂਰੀ ਬਣੀ ਆ ਮਜਬੂਰੀ ਬਣੀ ਤਾਂ ਕਰਕੇ ਤਾਂ ਲੋਕ ਉੱਠੇ ਨੇ ਜੀ ਕਿਉਂ ਇੰਨਾ ਇਕੱਠਾ ਹੁਣ ਤੁਸੀਂ ਦੇਖੋ ਇਸੇ ਕਰਕੇ ਆਏ ਨੇ ਲੋਕ ਇਹ ਹੁਣ ਜੀ ਦਾ ਕੀ ਦਾ ਜੀ ਕਰਦਾ ਇੰਨੀ ਗਰਮੀ 'ਚ ਬਾਹਰ ਨਿਕਲਣ ਨੂੰ ਹੁਣ ਤਾਂ ਆਪਦੇ ਕੰਮ ਛੱਡ ਕੇ ਸਾਰੇ ਲੋਕ ਤੰਗ ਹੋਏ ਨੇ ਉਦੋਂ ਤੱਕ ਰਹੋਗੇ ਜਦੋਂ ਤੱਕ ਰਿਹਾਈ ਹਾਂ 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 ਜਿੰਨਾ ਚਿਰ ਝੋਟਾ ਇੱਥੇ ਨਹੀਂ ਆਉਂਦਾ ਜੀ ਉਹਨਾਂ ਚਿਰ ਇੱਥੇ ਰਹਿੰਦੇ ਜੀ ਡਟੇ ਰਹਿੰਦੇ ਬਾਈ ਜੀ ਕਿਹੜਾ ਪਿੰਡ ਤੁਹਾਡਾ ਕੱਲੋ ਪਿੰਡ ਆਈ ਜੀ ਕੀ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਅੱਜ ਵੱਡਾ ਇਕੱਠ ਜਿਹੜਾ ਹੈਗਾ ਕੀਤਾ ਗਿਆ ਇਕੱਠ ਕਰਨ ਦੀ ਜ਼ਰੂਰਤ ਕਿਉਂ ਪੈ ਗਈ ਅੱਜ ਜ਼ਰੂਰਤ ਵੀ ਇਸ ਲਈ ਪਈ ਹੈ ਜਦੋਂ ਸਰਕਾਰ ਹੁਣ ਕੰਮ ਨਹੀਂ ਕਰਦੀ
सरकार को चाहिए भी नशे आप ही बंद करवाए। पहले उन्होंने लोगों ने वादे करे थे भी नशे असं बंद करवावे, साल डेढ़ साल हो गया सरकार उन्होंने कोई कार्रवाई नहीं करी नशे वाले, सरेआम लोग दस भी रहेंगे भी आह नशा बेचते हैं इन्हों फड़ दो, कोई कार्रवाई नहीं होंगी जी। वीरे साडे पिंड बहुत चिट्टा विकता सीगा, जदों ये झोटेबाजी ने भरमा हंगारा पिंड ने भी नेता नाल यह खड़िया तो बहुत दहशत का माहौल हो गया, तो चिट्टे वाले सारे डर लग गए ने मर जा रहे ने कुट्टे जाके वो तो जमा हट गए थे, बहुत शांति है हुण अगे नूं मतलब कि 70% फर्क पै गया सीगा, कोई भी नहीं जिन्ना चिर इहनूं दुबारे जेल हुई तो उन्हां दा हौसला थोड़ा जिहा वध गया दुबारे, जी बहुत डेड हो गई थी चिट्टे वाला कोई डरदा पिंड दे विच आउंदा भी नहीं सी लैण भी नहीं बेचदा भी नहीं सी। परमिंदर झोटे की अगवाई जी सी चंगा काम कर रही थी, बिल्कुल सही गल है भी इन्हें कुछ गलत नहीं किया, की गलत किया जे सरकार आपके काम आप करन तां झोटे नूं की लोड़ पैणी सी कानून आपके हत्थ लैण की, जे प्रशासन ही आपकी जिम्मेवारी समझे काम करे तो फिर आम लोगों को कोई लोड़ ही हैगी कानून हत्थ विच लैण दी। जो भगवंत मान अक्सर गल करते होंगे वो कहते जे पंजाब के हालात ने बड़े माड़े ने, सानू मौका दिओ एक बार असी सब सुधार देवे। मैं मोहाली तो जो इधर मानसा आ रहा सी रस्ते वे वे बोर्ड लगे हुए सी कहते जी आ कम करते, तो उन्होंने कहा नशे से भी कंट्रोल करता, तुहानू नहीं लगता कि नशे से सिर्फ बोर्ड दिखाई दे रहे हैं? वीरे मैं तुहानू गल दस्सां नशे से कोई कंट्रोल नहीं है, भगवंत सावन साहब नूं पहला कदम ही यह चुकना चाहिए जी, पहला नशा खत्म किया जाए जी, पंजाब की जवानी नूं बचाया जाए, बाकी के कम बाद हो जाएंगे। पंजाब एक बहुत खुशहाल सूबा है, देखो हुण एडे वे हड़ हड़ा आए हुए तो भी लोग आपकी मदद आप ही करी जाते, अपने पंजाब इन्ना हौसला भी टुक खवा सकता, सारे भारत में जो लंगर ला सकता है तो पंजाब लई बहुत वड्डी गल है नहीं कोई, उन्होंने मेन काम यह करना चाहिए पहला नशे बंद कराए जाए, पंजाब की जवानी बचाया जाए, इसलिए पहला कदम उन्होंने यही चुकना चाहिए, उन्होंने इस पर कोई ध्यान नहीं दिता, ना ही उन्होंने कोई खुल के बयान जारी किया भी असं बंद करवा रहे कोई सिस्टम, मैंने तो इस तरह का साल डेढ़ साल हो गया सरकार बनी कोई उन्होंने कदम अजे तक लगे नहीं। तुहानू की लगता है जो प्रशासन की गल आती है वो भी प्रेस के नाते संदेश जारी करते हैं कहते जी कानून आ जोड़ा वो किसी हाथ च लैन की आग्या नहीं, शरे आ मुंडे नशे ना मर रहे हैं, किन्ने माड़े हालात हो गए पंजाब के, भी किले पच्ची पच्ची किले वाले मुंडे भी नशे कर रहे हैं, नशे के समुद्र के डुब रहे हैं, लोगों दी मोटर तारा चोरी करी जाते हैं, किसी बंदे की सेफ्टी नहीं, कोई 7 बजे का बंदा आपके घरों बाहर जा सकता उन्होंने फड़ के उदो पैसे खोह ले जाते हैं, तो फिर हम जो प्रशासन आपका कम नहीं करता फिर कानून हाथ लगेगा हाथ में लेनी पेगा जी। तो एक होर भी है बई चिट्टा नशा जिहड़ा हैगा वो बड़ा हाईलाइट है भी चिट्टा बड़ा माड़ा नशा, इस तो अलावा पिंडां च होर भी बड़े नशे होंदे ने, होर भी बहुत सारे नशे बिकते हैं वीरे, होर तो कोई नशा देखो खुल के सरकार भुक्की फीम होंदी सी पहला, जे कोई खा लैंदा तां कम करदा हुंदा सीगा भी आपके खेत में कम करता, चिट्टा दी जमा कदर जमा घट जाती है, वह बंदे नूं आपके भैण भरावां तां भी प्यार नहीं रहिंदा, बहुत ही एक बंदा प्यार भी खत्म करता चिट्टा यहाँ नशा है, बहुत महंगा गा इन तो सरकार खुल के प्रमोशन ही कर रही है, सरकार जो बंद नहीं करा रही, जो कोई किसी को कोई चमचा भुक्की का खाँदा तो उन्होंने कार्रवाई जल्दी कर दें फिर कानून वो हरकत जा जाता गा जी, यानी कि जिस तरह के नाल सरकार गल्लां करते रहे उस तरह काम नहीं हो रहा पिंड, बिल्कुल नहीं जिम्मे कहते नशे बंद करवा देंगे ऐं कर देंगे, इन्होंने लोगों को माड़ा कुछ करता बस माड़ी जी लाइट जी देती भी उन्होंने लोग खुश हो गए, पर जी सा मेन समस्या नशे नुशे की वो तो भोरा भी कार्रवाई नहीं। तो हल्का विधायक कौन ने? ਸਾਡੇ ਸਿੰਗਲਾ ਜੀ ਹੈ ਜੀ, ਇਹਨਾਂ ਤੇ ਦੋਸ਼ ਵੀ ਲੱਗੇ ਰਿਸ਼ਵਤ ਨੂੰ ਲੈ ਕੇ ਹੋਰ ਬੜੇ, ਉਸ ਤੋਂ ਬਾਅਦ ਇਹ ਆਉਂਦੇ ਰਹੇ ਪਿੰਡਾਂ 'ਚ ਨਸ਼ੇ ਵਾਲੇ ਮਾਮਲੇ, ਤੁਹਾਡੇ ਨਾਲ ਗੱਲਬਾਤ ਹੋਈ ਪਿੰਡਾਂ ਦੇ ਲੋਕਾਂ ਨਾਲ ਵੀ ਅਸੀਂ ਹੱਲ ਕਰਦੇ ਹਾਂ, ਮੈਂ ਹੱਲ ਕਰਦਾਂਗਾ ਨਹੀਂ, ਵਿਜਿੰਦਰ ਸਿੰਘ ਬਿਜਲੇ ਸਿੰਗਲੇ ਦਾ ਇਹ ਗੱਲਬਾਤ ਹੈ ਜੀ, ਪਹਿਲੀ ਉਹਨਾਂ ਨੇ ਵੀ ਇਹਨਾਂ ਕਰਪਸ਼ਨ ਦੇ ਚਾਰਜ ਲਾਤੇ, ਨਾ ਕੋਈ ਸਾਬਤ ਹੋਇਆ ਉਹਦਾ, ਕੋਈ ਪਤਾ ਨਹੀਂ ਲੱਗਿਆ, ਫਿਰ ਉਹਨਾਂ ਕੋਲ ਕੋਈ ਅਧਿਕਾਰ ਹੀ ਨਹੀਂ ਸੀ, ਉਹਨਾਂ ਨੇ ਕੋਈ ਇੰਨੀ ਗੱਲਬਾਤ ਜੀ ਪਿੰਡਾਂ ਦੇ ਵਿੱਚ ਆ ਕੇ ਨਹੀਂ ਕੀਤੀ ਜੀ, ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈਗਾ ਵਿਧਾਇਕ ਵਾਲਾ ਉਹਨਾਂ ਦਾ ਕਹਿਣ ਤੋਂ ਨਹੀਂ ਹੈ ਨਹੀਂ ਜੀ, ਕੋਈ ਉਹਨਾਂ ਕੋਲ ਪਾਵਰ ਪੂਵਰ ਨਹੀਂ ਹੋਣੀ, ਫਿਰ ਜਦ ਕੋਈ ਸਰਕਾਰ ਉਹਨਾਂ ਨੂੰ ਕੋਈ ਪਾਵਰ ਪੂਵਰ ਜੀ ਖੋਲ ਸੀ ਸੁਣਿਆ ਸੀਗਾ, ਇਸ ਲਈ ਕੋਈ ਇੱਕ ਖਾਸ ਐਕਟੀਵਿਟੀ ਨਹੀਂ ਜੀ। ਪਰਮਿੰਦਰ ਝੋਟੇ ਤੇ FIR ਦਰਜ ਕਰਨ ਦੀ ਬਜਾਏ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਉਹ ਲੋਕ ਨੇ ਜਿਨ੍ਹਾਂ ਤੇ FIR ਦਰਜ ਕਰਨੀ ਚਾਹੀਦੀ? FIR ਦਰਜ ਕਾਨੂੰਨ ਤੇ ਹੋਣੀ ਚਾਹੀਦੀ, ਪਹਿਲਾਂ ਤਾਂ ਸਰਕਾਰ ਹੁਣ ਸਰਕਾਰ ਦੇ ਅੰਡਰ 'ਚ ਹੁੰਦਾ, CM ਬਹੁਤ ਵੱਡੀ ਪਾਵਰ ਆ, ਬਾਕੀ ਪੰਜਾਬ ਦਾ CM ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ, ਬਹੁਤ ਵਧੀਆ ਸਟੇਟ ਆ ਪੰਜਾਬ, ਸਾਰੇ ਭਾਰਤ ਨੂੰ ਅਨਾਜ ਦਿੰਦਾ, ਇਸ ਲਈ ਮੈਂ ਕਹਿੰਦਾ ਵੀ ਉਹਨਾਂ ਦੇ ਵੀ ਤਾਂ ਤੋਂ ਸਰਕਾਰ ਜੇ ਹੱਥ ਟਾਈਟ ਕਰਦੇ ਵੀ ਜਿਵੇਂ UP ਦੇ ਵਿੱਚ ਜੋਗੀ ਨੇ ਐਨਕਾਊਂਟਰ ਐਨਕਾਊਂਟਰ ਕਰਿਆ ਵੀ ਇਹਨਾਂ ਨੂੰ ਨਸ਼ੇ ਵਾਲਿਆਂ ਨੂੰ ਮਾਰੋ ਤਾਂ ਫਿਰ ਤਾਂ ਕੋਈ ਹੱਲ ਹੋ ਸਕਦਾ, ਨਹੀਂ ਹੁੰਦਾ ਨਹੀਂ ਹੱਲ ਜੀ। ਸਰਕਾਰ ਦੇ ਹੱਥ 'ਚ ਹੁੰਦਾ ਵੀਰੇ ਸਾਰਾ ਕੁਛ, ਹੁਣ ਕੋਰੋਨਾ ਕਾਲ ਵੇਲੇ ਤੁਸੀਂ ਦੇਖ ਲਓ, ਦੋ ਦੋ ਤਿੰਨ ਤਿੰਨ ਮੁਲਾਜ਼ਮ ਸੀਗੇ ਪਿੰਡਾਂ ਦੇ ਵਿੱਚ ਨਾ, ਅਤੇ ਸਾਰਾ ਪਿੰਡ ਉਹਨਾਂ ਨੇ ਅੰਦਰ ਤਾੜਤਾ ਸੀ, ਇੱਕ ਬੰਦੇ ਦੀ ਮਜਾਲ ਨਹੀਂ ਸੀ ਬਾਹਰ ਵਗ ਜੇ ਕੋਈ, ਬਿਲਕੁਲ, ਅਤੇ ਫਿਰ ਜਦੋਂ ਸਰਕਾਰ ਦੀ ਪਾਵਰ ਸੀ ਤਾਂ ਨਹੀਂ ਜਾ ਸਕਦੇ ਸੀ ਨਾ, ਸਰਕਾਰ ਜੇ ਚਾਹੇ ਕੀ ਨਹੀਂ ਹੋ ਸਕਦਾ, ਸਾਰਾ ਕੁਛ ਹੀ ਹੋ ਸਕਦਾ ਜੀ। जिस तरह के नाल उम्मीदा सी सरकार तो लोगों को पिंडों के लोगों को उस तरह का कम नहीं होया, नहीं नशे पत्तरे का बिल्कुल ही होया वीरे, जमी नहीं होया, सब तो मेन मुद्दा नशा, पहले नंबर से सरकार को चाहिए भी नशे से कंट्रोल करे जी, जे नशा जवाक बचणगे काम कुम करणगे आपदा संभलणगे फिर ही माँ प्यो जित खुश हुंदा देखा, जे नशे करणगे फिर होर चीज़ां तों सहूलतां तों कराउणा जी, जे अपने बाल बच्चे नशे विच पै के मरणगे फिर होर चीज़ां तों कराउणा की है जी। ये मानसा के लोग ने, मानसा के नौजवान ने, मानसा के विच इकट्ठे हुए ने, इन्हां दा यही कहना है कि सरकार सिर्फ बोर्ड ला ली है, एडवरटाइजमेंट कर रही है, हालात पंजाब के अज भी उहे ने, पंजाब के नौजवान लगातार लाशां बन रहे हैं, हालात कोई बहुते बदले नहीं। बई तुसीं कहिहड़े पिंड तों आए हो?
ਅਸੀਂ ਰਾਏਕੋਟ ਤੋਂ ਆਏ ਰਾਏਕੋਟ ਤੋਂ ਲੁਧਿਆਣੇ ਜ਼ਿਲ੍ਹੇ ਤੋਂ ਹਾਂਜੀ ਹਾਂਜੀ ਪਰਵਿੰਦਰ ਸਿੰਘ ਝੋਟਾ ਨੂੰ ਲੈ ਕੇ ਆਏ ਹੋ ਇੱਥੇ ਹਾਂਜੀ ਹਾਂਜੀ ਜੀ ਤਾਂ ਕਿੰਨਾ ਕੁ ਉਹਨਾਂ ਦਾ ਕੰਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਸੀ ਕੰਮ ਬਹੁਤ ਵਧੀਆ ਲੱਗਿਆ ਜੀ ਜੀ ਪਰ ਸਰਕਾਰ ਕਹਿੰਦੀ ਹੈ ਕਹਿੰਦੇ ਪਰਵਿੰਦਰ ਸਿੰਘ ਝੋਟਾ ਗਲਤ ਕਰ ਰਿਹਾ ਕਾਨੂੰਨ ਹੱਥ 'ਚ ਲੈ ਰਿਹਾ ਤੁਸੀਂ ਕਿਵੇਂ ਦੇਖਦੇ ਹੋ ਨਹੀਂ ਸਰਕਾਰ ਤਾਂ ਜੀ ਗਲਤ ਕਰ ਰਹੀ ਹੈ ਧੱਕਾ ਕਰ ਰਹੀ ਹੈ ਜੀ ਹੁਣ ਜਿਹੜਾ ਬੰਦਾ ਨਸ਼ੇ ਦੇ ਖਿਲਾਫ਼ ਬੋਲ ਰਿਹਾ ਉਹਨੂੰ ਦਵਾ ਰਿਹਾ ਜੀ ਇਹ ਤਾਂ ਗਲਤ ਆ ਜੀ ਜੀ ਜਦੋਂ ਪਰਵਿੰਦਰ ਸਿੰਘ ਝੋਟਾ ਹੋਣਿਆਂ ਦੀ ਤੁਸੀਂ ਵੀਡੀਓ ਵੇਖਦੇ ਸੀ ਕੋਈ ਵੀ ਵੀਡੀਓ ਤੁਹਾਨੂੰ ਹੌਸਲਾ ਹੁੰਦਾ ਸੀ ਕਿ ਅਸੀਂ ਵੀ ਇਹਨਾਂ ਖਿਲਾਫ਼ ਬੋਲੀਏ ਆਪਣੇ ਆਉਣ ਵਾਲੀ ਪੰਜਾਬੀ ਨੇ ਜੋ ਬਚਦੇ ਸੀ ਨਸ਼ਿਆਂ ਦੇ ਅੱਗੇ ਲੋਕ ਬਹਾਦਰ ਮਤਲਬ ਲੜਾਈ ਜੰਗਾਂ ਲਈ ਲੜਦੇ ਸੀਗੇ ਪੰਜਾਬੀ ਹੁਣ ਮਰਦੇ ਆ ਟੀਕਿਆਂ ਨਾਲ ਜੀ ਜੀ ਤਾਂ ਤੁਹਾਡਾ ਜਿਹੜਾ ਲੁਧਿਆਣਾ ਜਿਹੜਾ ਜ਼ਿਲ੍ਹਾ ਹੈਗਾ ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ ਚਿੱਟੇ ਨੂੰ ਲੈ ਕੇ ਪਿੰਡਾਂ 'ਚ ਚਿੱਟਾ ਸਰਿਆਂ ਵਿਕ ਰਿਹਾ ਸਰਿਆਂ ਵਿਕਦਾ ਜੀ ਜੀ ਸਰਿਆਂ ਔਰਤਾਂ ਚਿੱਟਾ ਵੇਚਦੀਆਂ ਜੀ ਪੀਂਦੀਆਂ ਨੇ ਜੇ ਕੋਈ ਇੱਦਾਂ ਹੀ ਉੱਠਦਾ ਹੈਗਾ ਨੌਜਵਾਨ ਉਹਨਾਂ ਨੂੰ ਕਹਿੰਦੇ ਅਸੀਂ ਕੱਪੜੇ ਪਾੜ ਕੇ ਚਲੇ ਜਾਵਾਂਗੇ ਸਾਡੇ ਖਿਲਾਫ਼ ਬੋਲਿਆ ਜੀ ਤਾਂ ਇੱਕ ਜਿਹੜੀ ਤਸਵੀਰ ਆ ਉਹ ਵਾਇਰਲ ਹੋਈ ਮੁੱਖ ਮੰਤਰੀ ਸਾਹਿਬ ਦੀ ਪਿਛਲੇ ਦਿਨਾਂ 'ਚ ਹੜ੍ਹਾਂ ਦੇ ਦੌਰਾਨ ਉਹ ਕਹਿੰਦੇ ਮੇਰੇ ਪੈਰ ਨੇ ਜਿਹੜੇ ਉਹ ਲਿਬੜੇ ਹੋਏ ਨੇ ਗਾਰੇ ਦੇ ਨਾਲ ਮੈਂ ਆਮ ਲੋਕਾਂ ਤੁਹਾਨੂੰ ਲੱਗਦਾ ਨਸ਼ੇ ਦੇ ਮਾਮਲੇ 'ਚ ਨਹੀਂ ਉਸ ਤਰ੍ਹਾਂ ਦਾ ਕੰਮ ਹੋ ਰਿਹਾ ਨਾ ਜੀ ਜੀ ਜਿਹੜੀ ਚੀਜ਼ ਆ ਜੀ ਆਪਾਂ ਨੂੰ ਆਹ ਸੋਚਣੀ ਚਾਹੀਦੀ ਆ ਨਸ਼ੇ ਬਾਰੇ ਜੀ ਜੀ ਮੇਨ ਚੀਜ਼ ਆ ਜੀ ਹੁਣ ਚਿੱਟਾ ਵਿਕੀ ਜਾਂਦਾ ਜੀ ਨੌਜਵਾਨ ਮਰੀ ਜਾਂਦੇ ਆ ਕਿਉਂਕਿ ਆਪਣੇ ਪੰਜਾਬ ਦੀ ਆਬਾਦੀ ਤਾਂ ਪਹਿਲਾਂ ਹੀ ਸਿੱਖਾਂ ਦੀ ਬਹੁਤ ਘੱਟ ਆ ਜੀ ਜੀ ਹੁਣ ਕਹਿੰਦੇ 2% ਸਿੱਖ ਨੇ ਜੀ ਉਹਦੇ ਵਿੱਚੋਂ ਵੀ ਟੀਕੇ ਲਾ ਕੇ ਮਰ ਜਾਂਦੇ ਆ ਜੀ ਫਿਰ ਤਾਂ ਆਉਣ ਵਾਲਾ ਭਵਿੱਖ ਦਾ ਖਾਤਮਾ ਆਪਣਾ ਜੀ ਤੁਹਾਡਾ ਕੋਈ ਦੋਸਤ ਅਜਿਹਾ ਹੋਵੇ ਕਦੇ ਜਿਹੜਾ ਚਿੱਟੇ ਦਾ ਸ਼ਿਕਾਰ ਹੋਵੇ ਕੀ ਲੱਗਦਾ ਮੇਰੇ ਨਾਲ ਦਾ ਫਰੈਂਡ ਸੀ ਅਸੀਂ ਇਕੱਠੇ ਕੰਮ ਕੰਪਨੀ 'ਚ ਕਰਦੇ ਸੀ 16 ਸਾਲ ਦੀ ਉਮਰ ਸੀ ਮੁੰਡੇ ਦੀ ਜੀ ਅਤੇ ਉਹ ਗੋਲੀ ਖਾਂਦਾ ਸੀ ਜੀ ਉਹਨੂੰ ਸਾਰੇ ਜਣੇ ਗੋਲੀ ਕਹਿੰਦੇ ਸੀ ਅੱਛਾ ਉਹਦਾ ਨਾਮ ਗੋਲੀ ਖਾਂਦਾ ਸੀਗਾ ਜੀ ਅਤੇ ਅਸੀਂ ਉਹਨੂੰ ਬਥੇਰਾ ਰੋਕਿਆ ਯਾਰ ਇਹ ਕੰਮ ਨਾ ਕਰ ਵੀ ਗਲਤ ਆ ਗਰੀਬ ਘਰੋਂ ਸੀ ਜੀ ਉਹ ਜਿਹੜਾ ਹੈਗਾ ਟੌਰਚ ਕਰਿਆ ਸੀ ਨੌਜਵਾਨਾਂ ਨੂੰ ਹੋਰਾਂ ਨੂੰ ਦੇਖ ਕੇ ਲੱਗ ਗਿਆ ਆਦੀ ਹੋ ਗਿਆ ਜਦੋਂ ਡੋਜ ਵੱਧਦੀ ਗਈ ਤਾਂ ਉਹਨੇ ਇੱਕ ਦਿਨ ਕੀ ਕਰਿਆ ਦਿਵਾਲੀ ਵਾਲੇ ਦਿਨ ਉਹਨੇ ਟੀਕਾ ਲਾ ਲਿਆ ਟੀਕਾ ਲਾ ਲਿਆ ਵਿੱਚ ਹੀ ਰਹਿ ਗਈ ਸਿਰਿੰਜ ਜੀ ਮਰ ਗਿਆ ਉਦੋਂ ਬਾਅਦ ਮਾਂ ਪਿਓ ਦਾ ਬੁਰਾ ਹਾਲ ਆ ਜੀ ਜੀ ਹੁਣ ਇਕੱਲਾ ਇਕੱਲਾ ਨੌਜਵਾਨ ਹੋਵੇ ਉਹ ਵੀ ਤੁਰ ਜਾਵੇ ਬੁਰਾ ਹਾਲ ਆ ਜੀ ਹੁਣ ਜਦੋਂ ਸਰਕਾਰ ਨਹੀਂ ਬਣੀ ਸੀ ਕਾਂਗਰਸ ਸੱਤਾ ਦੇ ਵਿੱਚ ਸੀ ਉਦੋਂ ਤੁਹਾਨੂੰ ਲੱਗਦਾ ਸੀ ਜਦੋਂ ਲੋਕ ਬਦਲ ਕਰ ਰਹੇ ਸੀ ਪੰਜਾਬ ਦੇ ਵਿੱਚ ਸਿਆਸਤ ਦਾ ਵੀ ਆਹ ਅਖਬਾਰਾਂ ਦੀਆਂ ਖਬਰਾਂ ਜਿਹੜੀਆਂ ਨੇ ਇਹ ਘੱਟ ਜਾਣਗੀਆਂ ਵੀ ਚਿੱਟੇ ਨਾਲ ਨੌਜਵਾਨ ਦੀ ਮੌਤ ਐਵੇਂ ਦੇ ਜਿਹੜੇ ਫਰੰਟ ਪੰਨਿਆਂ 'ਤੇ ਅੱਜ ਵੀ ਖਬਰਾਂ ਲੱਗ ਰਹੀਆਂ ਨੇ ਪਹਿਲਾਂ ਜੀ ਐਂ ਸੀਗਾ ਜੀ ਪਹਿਲਾਂ ਜੀ ਐਂ ਸੀਗਾ ਵੀ ਭਗਵੰਤ ਮਾਨ ਦੀ ਸਰਕਾਰ ਆਊਗੀ ਅਤੇ ਨਸ਼ਾ ਘੱਟ ਜੂਗਾ ਵੀ ਸਾਨੂੰ ਐਂ ਸੀ ਵੀ ਨਸ਼ਾ ਉਦੋਂ ਹੀ ਵੱਧਦਾ ਜਾ ਰਿਹਾ ਪਰ ਉਹੀ ਹਾਲ ਹੁਣ ਹੁਣ ਵੀ ਕੋਈ ਬਦਲਾਅ ਨਹੀਂ ਹੈਗਾ ਜੀ ਤੁਹਾਨੂੰ ਲੱਗਦਾ ਕਿ ਜੇ ਇੱਕ ਮੁੱਖ ਮੰਤਰੀ ਦੀ ਨੀਤ ਸਾਫ਼ ਹੋਵੇ ਜਾਂ ਉਹਨੇ ਕਰਨਾ ਹੋਵੇ ਕੰਮ ਕੀ ਪੰਜਾਬ 'ਚੋਂ ਚਿੱਟਾ ਖਤਮ ਕਰਨਾ ਕਰ ਸਕਦਾ ਜਾਂ ਫਿਰ ਅਫਸਰ ਸਾਹੀ ਹੈ ਜਿਹੜੀ ਉਹ ਨਹੀਂ ਖਤਮ ਕਰਨ ਦੇ ਅਸਲ 'ਚ ਜੀ ਮੁੱਖ ਮੰਤਰੀ ਦੇ ਮਿਹਨਤ ਹੱਥ 'ਚ ਇਹਨਾਂ ਦੀ ਹੁੰਦਾ ਜੀ ਇਹਨਾਂ ਦੇ ਹੱਥ 'ਚ ਰਾਜ ਆ ਕਿਉਂਕਿ ਪਰਜਾ ਦਾ ਵੀ ਇਹਨਾਂ ਨੇ ਦੇਖਣਾ ਜੀ ਪਰਜਾ ਦੇ ਨਾਲ ਹੀ ਆ ਜੀ ਰਾਜ ਆ ਜੇਕਰ ਪਰਜਾ ਬਾਰੇ ਆਪਾਂ ਸੋਚਾਂਗੇ ਫੇਰ ਹੀ ਆ ਜੀ ਹੁਣ ਆਪਾਂ ਤਾਂ ਧਰਨੇ ਲਾ ਰਹੇ ਹਾਂ ਜੀ ਇੱਥੇ ਇੰਨੇ ਪੰਜਾਬ 'ਚੋਂ ਇੰਨੇ ਸਾਰਾ ਪੰਜਾਬ ਇਕੱਠਾ ਹੋਇਆ ਹੋਇਆ ਜੀ ਉਦੋਂ ਸੀਐਮ ਸਾਹਿਬ ਪਿੰਡ ਪਿੰਡ ਜਾ ਰਹੇ ਸੀ ਆਪ ਜਾ ਰਹੇ ਸੀ ਵੋਟਾਂ ਮੰਗਣ ਹੁਣ ਆਪਣਾ ਧਰਨਾ ਨਹੀਂ ਦਿਖਦਾ ਉਹਨਾਂ ਨੂੰ ਵੀ ਹੁਣ ਲੋਕ ਇਕੱਠੇ ਹੋ ਰਹੇ ਆ ਹੁਣ ਵੀ ਦੇਖਣ ਵੀ ਹੁਣ ਵੀ ਜਾਈਏ ਅਸੀਂ ਤੁਹਾਨੂੰ ਲੱਗਦਾ ਮਹਿੰਦਰ ਸਿੰਘ ਦਾ ਮੁੰਡਾ ਉਸ ਤਰ੍ਹਾਂ ਕੰਮ ਨਹੀਂ ਕਰ ਰਿਹਾ ਜਿਸ ਤਰ੍ਹਾਂ ਉਹ ਗੱਲਾਂ ਕਰਦਾ ਸੀ ਨਾ ਜੀ ਜੀ ਇਹ ਪੰਜਾਬ ਦੇ ਨੌਜਵਾਨ ਨੇ ਜਿਨ੍ਹਾਂ ਦਾ ਫਿਕਰ ਹੈ ਪੰਜਾਬ ਪ੍ਰਤੀ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਪੰਜਾਬ ਆ ਜਿਹੜਾ ਉਹ ਲਗਾਤਾਰ ਉਸ ਪਾਸੇ ਨੂੰ ਜਾ ਰਿਹਾ ਜਿਸ ਪਾਸੇ ਤੋਂ ਵੱਡਾ ਖਤਰਾ ਹੈ ਅੱਜ ਸਾਡਾ ਰਿਪੋਰਟ ਕਰਨ ਦਾ ਇੱਕੋ ਇੱਕ ਕਾਰਨ ਹੈ ਕਿ ਪੰਜਾਬ ਦੇ ਅੰਦਰ ਸੱਤਾ ਦੇ ਵਿੱਚ ਜਦੋਂ ਕੋਈ ਵੀ ਸਰਕਾਰ ਹੁੰਦੀ ਹੈ ਬਹੁਤ ਸਾਰੀਆਂ ਪ੍ਰਾਪਤੀਆਂ ਨੇ ਜਦੋਂ ਅਸੀਂ ਚੰਡੀਗੜ੍ਹ ਤੋਂ ਕਿਸੇ ਵੀ ਪੰਜਾਬ ਦੇ ਜ਼ਿਲ੍ਹੇ ਵੱਲ ਆਉਂਦੇ ਹਾਂ ਤਾਂ ਵੱਡੇ ਵੱਡੇ ਬੋਰਡ ਤੁਹਾਨੂੰ ਦਿਖਾਈ ਦੇਣਗੇ ਜਿਸ ਦੇ ਵਿੱਚ ਸਾਫ਼ ਤੌਰ 'ਤੇ ਲਿਖਿਆ ਹੋਇਆ ਕਿ ਪੰਜਾਬ ਇੱਕ ਸਾਲ ਦੇ ਵਿੱਚ ਬੜਾ ਬਦਲ ਚੁੱਕਿਆ ਪਰ ਇੱਥੋਂ ਦੇ ਲੋਕ ਇੱਥੇ ਪਹੁੰਚੇ ਹੋਏ ਲੋਕਾਂ ਦਾ ਇਹੀ ਕਹਿਣਾ ਹੈ ਕਿ ਪੰਜਾਬ ਦੇ ਅੱਜ ਵੀ ਉਹੀ ਹਾਲਾਤ ਨੇ ਜਿਹੜੇ ਪਹਿਲਾਂ ਸੀ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋਏ ਨੇ ਬਜ਼ੁਰਗ ਨੇ ਬਾਈ ਜੀ ਕਿਹੜੀ ਜਗ੍ਹਾ ਤੋਂ ਅਸੀਂ ਰਾਏਕੋਟ ਤੋਂ ਜੀ ਤੁਸੀਂ ਵੀ ਰਾਏਕੋਟ ਤੋਂ ਪਹੁੰਚੇ ਹੋ ਪਰਵਿੰਦਰ ਝੋਟੇ ਦੀਆਂ ਵੀਡੀਓ ਵੇਖਣ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਪਰਵਿੰਦਰ ਝੋਟਾ ਠੀਕ ਕੰਮ ਕਰ ਰਿਹਾ ਹਾਂਜੀ ਹਾਂਜੀ ਜੀ ਲੱਗੇ ਜੀ ਸਾਨੂੰ ਸਹੀ ਕੰਮ ਹੀ ਕਰ ਰਿਹਾ ਸੀ ਜੀ ਹਾਂਜੀ ਸਰਕਾਰਾਂ ਨਹੀਂ ਚਾਹੁੰਦੀਆਂ ਜੀ ਬੰਦ ਹੋ ਜਾਵੇ ਜੀ ਉਹਨਾਂ ਦਾ ਆਪਦਾ ਵਿਕਦਾ ਪਕਾਉਂਦੇ ਨੇ ਜੀ ਮੁਲਾਜ਼ਮ ਡਿਊਟੀਆਂ 'ਤੇ ਲਾਏ ਹੋਏ ਨੇ ਵਿਕਾਉਣ ਵਾਸਤੇ ਜੀ ਹਾਂਜੀ ਅਤੇ ਤੁਸੀਂ ਰਾਏਕੋਟ ਤੋਂ ਕਿੰਨੇ ਕੁ ਲੋਕ ਅੱਜ ਪਰਵਿੰਦਰ ਸਿੰਘ ਝੋਟਾ ਹੋਣਿਆਂ ਦੀ ਹਮਾਇਤ ਦੇ ਵਿੱਚ ਪਹੁੰਚੇ ਅਸੀਂ ਘੱਟੋ ਘੱਟ 10-12 ਦੇ ਕਰੀਬ ਹੈਗੇ ਹਾਂ ਜੀ ਜੀ ਤਾਂ ਜਦੋਂ ਪਰਵਿੰਦਰ ਸਿੰਘ ਝੋਟਾ ਹੋਣਿਆਂ ਦੀ ਤੁਸੀਂ ਵੀਡੀਓ ਵੇਖਦੇ ਸੀ ਤੁਹਾਨੂੰ ਲੱਗਦਾ ਸੀ ਕਿ ਯਾਰ ਸਾਨੂੰ ਵੀ ਬੋਲਣਾ ਚਾਹੀਦਾ ਨਸ਼ਿਆਂ ਦੇ ਹਾਂਜੀ ਹਾਂਜੀ ਇਸੇ ਕਰਕੇ ਅਸੀਂ ਆਏ ਹਾਂ ਸਾਡੇ ਤਾਂ ਹੁਣ ਅਸੀਂ ਇੱਦਾਂ ਆਏ ਹਾਂ ਸਾਡੇ ਘਰ ਦੇ ਵੀ ਕਹਿੰਦੇ ਸੀ ਵੀ ਕੀ ਲੋੜ ਆ ਜੀ ਅਸੀਂ ਕਿਹਾ ਵੀ ਨਹੀਂ ਯਾਰ ਉਹ ਆਪਦੇ ਜਵਾਕਾਂ ਨੂੰ ਵੀ ਦਾਅ 'ਤੇ ਲਾ ਕੇ ਬਹਿ ਗਿਆ ਬੰਦਾ ਵੀ ਅੱਜ ਨਾ ਖੜੇ ਫਿਰ ਆਪਣੇ ਨਾਮ ਕਿਸੇ ਨੇ ਨਿਕਾਲਣਾ ਜੀ ਹਾਂਜੀ ਬਹੁਤ ਸਾਰੇ
तो सरकार ये नहीं है सरकार होना चाहिए कि हूँ जो हो छड़ रहे हैं तो कातों छड़ रहे हैं उन्होंने ये है इस करके दूजे नौजवानों अंदर कर रहे हैं भी छड़ो ना करी जाओ थोनू कुछ नहीं कहना जे हट जाओगे तो थोड़ा असं अंदर मारेंगे परचे जी। जिस तरह अच्छ मानसा के लोग कह रहे हैं कि चिट्टे का बड़ा बुरा हाल है तो लुधियाना डिस्ट्रिक्ट भी इस तरह का हाल है। हाँ जी साढ़े भी है जी वो इदों घट है साढ़े जी वो है तो साढ़े भी है जी। तो की लगता है जिस तरह के नाल भगवंत सिंह मान मुख्यमंत्री चुने गए पंजाब के बड़ी उम्मीद के नाल लोग कह रहे हैं चुने से तुम्हें भी लगता है कि उस उम्मीद से नहीं खरे उतर रहे? नहीं नहीं असी भी चुने से सानू भी सीगा यकीन असी वोटा पाई जी पर हम नहीं जमे ही नहीं किसी उम्मीद से नहीं उतरा है पोस्टर से रह गया बस गल पोस्टर से तो फिर अपनी फोटो कराने वास्ते चले जाता हरेक जगह। एक होर भी सवाल बनता कहते जो मुख्यमंत्री नहीं सी मजाक बड़ा उड़ाते श्रोमणी अकाली दल का कांग्रेस तो कहते जी हर जगह पर बैठे ने पर अच्छ तो हमें लगता है कि पंजाब सरकार भी उस तरह की एडवरटेजमेंट कर रही है जिस तरह पहल सरकार कर दी रही। हाँ जी हाँ जी ये उदा ज़्यादा कर रही है जी। हाँ जी लाइट्स बहुत सारिया दिखदिया ने रोड से बहुत ज़्यादा दिख रही हैं जी लाइट्स चार सवेरे सारे अपने सरकारी जगह के फोटो आप दी उन्होंने बदल आते एक बी अखीर तो यही है कि सत्ता के जो कोई भी व्यक्ति आ जाता वो बदल क्यों जाता है उस तरह के हाव भाव क्यों नहीं रेंदे उस तरह दल क्यों नहीं रेंदियाँ वो सिस्टम जो चल रहा होंगे नहीं वो सारे अंदरों अगति रले होंगे ने हम तुम आप भी देख लो ये सारिया पार्टियां कट्ठिया हो गए बहदियाँ खड़दियाँ सारिया ने भगवंत मान भी बच्चे ही बहुत उन्हें गए थे पर छड़िया होया भी लोगों आप देनी ला ला के तो जी अपनी पार्टी बना के लोगों गुमराह करके वोटा पवा ला पूरा पार्टियां तो पैनिया नहीं है तो इस करके फिर दिल्ली ने छड़िया भी आप कब्जा करिए पंजाब के ये भुलेखा ही इन्हों का कब्जा नहीं हो सकता अजे है सिख बैठे ने मरनी वाले कोई चक्कर नहीं परवाह नहीं हैगी कोई। हाँ जी बापू जी कि पिंड तो आए हो? भलाई के जी। भलाई के जिले का पिंड है? यह मानसा जिले जी पिंड। अच्छा मानसा जिले के नशे को लेकर चिट्टे को लेकर कितना माड़ा हाल है? बहुत बुरा हाल है जी जी सरेआम बिक रहा सरेआम बिक रहा जी। अज परविंदर झोटा की रिहाई को लेकर इतने पहुंचे हो? हाँ जी हाँ जी। तो की लगता सरकार कदों तक जो रोस प्रदर्शन हो बच्चे बच्चे जी बच्चे हम हरेक बच्चे की जान जाती है हरेक हल्के जाती है ना जी दुख तो आती है जी हरेक पिंड हरेक बेचारा हरेक दुखी है अज बच्चे क्यों बाहर तोर रहे हैं अगला कहना पैसे किला वाहन का खराब कर दो बच्चा बाहर जाओ अपने नशे तो बचो सिर्फ उन्होंने कमाई तक करनी एक ही हूँ फैसला हो गया हरेक का मैंने अपना बच्चा जवाक वाक जी यार किला वाहन तो बिक जाने नशे तो बचू ना बस आ फैसला हो गया ये सरकार करता भी की नहीं कर दी करने वाली उन्हें ना इन्होंने दस बारह घट तो घट पंद्रह भी हिस्से चो जो डिसमिस करे होंगे आँदे आ हल ना होंगे डिसमिस कर देंगे डिसमिस करो उन्होंने घरों तोर दे उन्होंने पता लग जाए तेरे हल्के जगह विकता है वो भी बदौलत विकता है अज भी तुहाडे पिंड सरेआम बहुत सरेआम जी जे कदे तुसीं पुलिस तक पहुँच कर दे कि आ नशा बिक रहा इसनों कंट्रोल किया जाए पुलिस कार्रवाई नहीं करती नहीं करती नहीं जी कुछ नहीं आता मुंडे साढ़े पिंड शिकायत भी करके आते कोई सुनवाई नहीं चिट्टे तो अलावा होर केड़े केड़े नशे ये भी मन कहते मेडिकल नशे होर भी बहुत सारे बेचे जा रहे हैं पिंडा दे विच मेडिकल सनेचर बहुत चलता जी आ सनेचर नशा होंदा कि होर नशे होंदे कई तरह के वो भी करते कराउंदे कि जे मेडिकल तो रिश्वत रुश्वत लेंदे जो महीने चलते हैं पुलिस वाले जो कि एक अद्धा उठता जी वो मगर उठता नहीं अगला कि अजकल की हो गया डर पै गया हरेक बंदे अगला कहें चिट्टे वाले जवाक ने यार जो कि बोलता है अगला कहें रब कुट देंगे बाहर जाने को बच्चे उन्होंने पता नहीं नशे के कर दें डर पै गया हरेक जी। तो ये जो है परविंदर सिंह झोटा होने तो दो सलाए ने सरकार ने वो कहते हैं रिपोर्ट है जी साढ़े को नशे का सेवन करते कहते आया है रिपोर्ट के लगता है कि सरकार इस तरह क्यों कर रही है जो वाकई तो भी तुम्हें लगता है कि वो भी करते हो रिपोर्ट तो जी तुम करो मेडिकल ले लो कि उस भी आज नशा मैं मेडिकल जमा नहीं मैं जिंदगी नहीं कितने नशा करे मेरे च भी आजू भी मेडिकल से मैं गोली खा ली रिपोर्ट तो भी आजूगा जे पर रिपोर्ट ना मतलब चलिए जी कोई कोई मेडिशन कर लो मैं सरदर्द की गोली कर लो होर कर लो वो च बंदे जाऊ आऊगा इन्हें गलत सोच है जी ये भगवंत मान का जरा झूठा सीगा बंदे झूठे लारे ला के पा सारिया सरकार दुखी सीगे दुखी आके पाइया ना जो चजते होंगे तो ये क्यों आते तो तुसी जदों भगवंत मान मुख्यमंत्री बने पंजाब दे विच वड्डी जिहड़ी बहुमत उह आम आदमी पार्टी नूं मिली उदों लगदा सी कि बड़े वधिया काम होणगे जां तुहानूं उम्मीदां किन्नियां सी बहुत वधिया सोच सी जी बिना यार ये बंदा आऊगा जिवें उहदियां गल्लां हो जा गल्लां जाके बिना इहदा जमा बहुत वधिया काम करूगा जी बिना प्रशासन दे ताकां पाऊ अज देखो जी तुसी मन के चलो यूपी च इक जोगी है जी अज उत्थे गुंडागर्दी होके दिखावे गैंगस्टर बन के दिखाउण उह वी इक स्टेट है नाले आपां ऐ नहीं कहिंदे उह भाजपा दी स्टेट है
ਪਰ ਉਹ ਬੰਦੇ ਦੀ ਵੱਖਰੀ ਸੋਚ ਤਾਂ ਵਧੀਆ ਨੇ ਜੋਗੀ ਦੀ। ਅੱਜ ਗੁੰਡਾਗਰਦੀ ਨਹੀਂ ਕੁਛ ਨਹੀਂ ਉੱਥੇ, ਗੈਂਗਸਟਰ ਨਹੀਂ ਉੱਥੇ, ਨਸ਼ਾ ਦੇ ਉੱਤੇ ਉੱਥੇ ਇਹ ਵਿਰੁੱਧ ਨਹੀਂ, ਉੱਥੇ ਕੀ ਹੈ ਪ੍ਰਸ਼ਾਸਨ ਦੇ ਨੱਥ ਪਾਈ ਹੈ। ਤੁਹਾਡੇ ਜਿਹੜਾ ਮਾਨਸਾ ਦੇ ਵਿੱਚ ਅੱਜ ਵੱਡਾ ਇਕੱਠ, ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਨੂੰ ਲੈ ਕੇ ਵੀ ਵੱਡੇ ਇਕੱਠ ਹੁੰਦੇ ਰਹੇ, ਤੁਹਾਨੂੰ ਲੱਗਦਾ ਸਰਕਾਰ ਹਰ ਕੰਮ ਦੇ ਉੱਤੇ ਫੇਲ ਹੋ ਸਾਬਤ ਹੋ ਰਹੀ ਹੈ ਤੁਹਾਡੇ ਮੁਤਾਬਕ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਨਹੀਂ ਉਸ ਤਰ੍ਹਾਂ ਕੰਮ ਨਹੀਂ ਕਰ ਰਹੀ ਸਰਕਾਰ? ਹਾਂਜੀ ਕਰਨੀ ਵੀ ਸਾਬਤ ਹੋ ਰਹੀ ਹੈ ਸਰਕਾਰ। ਮੈਂ ਤਾਂ ਜੀ ਸਭ ਤੋਂ ਵੱਡਾ ਕਹਿਣਾ, ਅੱਜ 8 ਘੱਟ ਤੋਂ ਘੱਟ 20 SHO ਨੇ ਟੰਗ ਕੇ ਘਰੇ ਭੇਜੇ ਹੁੰਦੇ, ਅੱਜ ਆਹ ਹਾਲਤ ਨਾ ਦੇਖਣ ਦਿੰਦੇ। ਕਿਉਂ ਨਾ ਦੇਖਣੇ ਪੈਂਦੇ? ਜਦੋਂ SHO ਟੰਗੇ ਗਏ ਉਹ ਉੱਪਰ ਲਿਆਂ ਤੱਕ ਕਹਿੰਦੇ ਵੀ ਅਸੀਂ ਸਾਡੀ ਨੌਕਰੀ ਜਾਊਗੀ ਜੇ DC ਕਰਾਉਂਦਾ, SSP ਕਰਾਉਂਦਾ, PSSO ਨੂੰ ਪਾਵਰ ਹੈਗੀ ਹੈ, ਉਹ SSP ਜਵਾਬ ਦੇਊ ਵੀ ਬਿਨਾ ਫਿਰ ਮੈਂ ਘਰੇ ਜਾਊਂਗਾ। ਇੱਕ ਵਾਰੀ ਸਟੇਟਮੈਂਟ ਆਈ ਸੀ CM ਮਾਨ ਸਾਹਿਬ ਦੀ, ਕਹਿੰਦੇ ਵੀ ਜਿਹੜੇ ਹਲਕੇ ਦੇ ਵਿੱਚੋਂ ਨਸ਼ਾ ਫੜਿਆ ਗਿਆ ਜਿਹੜੇ SHO ਦੇ ਏਰੀਏ 'ਚ ਆਉਂਦਾ ਹੋਇਆ ਅਸੀਂ ਸਸਪੈਂਡ ਕਰਾਂਗੇ, ਤੁਹਾਨੂੰ ਲੱਗਦਾ ਕਿਉਂ ਨਹੀਂ ਹੋਇਆ? ਜਾਂ ਉਹ SSP ਨੂੰ ਵੀ ਕਿਹਾ ਸੀ ਕਿ ਤੁਹਾਡੇ ਵੀ ਸੰਬੰਧਿਤ ਜ਼ਿੰਮੇਵਾਰੀ ਹੋਊਗੀ? ਕੋਈ ਫਿਰ ਸੰਬੰਧ ਤਾਂ ਜੀ ਰਿਸ਼ਵਤ ਦੀ ਕੋਈ ਚੱਕਰ ਹੈ? ਕੋਈ ਮਹੀਨਾ ਜਾਂਦਾ, ਕੋਈ ਵੱਡੇ ਬੰਦਿਆਂ ਨੂੰ ਮਹੀਨਾ ਜਾਂਦਾ, ਕੋਈ ਛੋਟੇ ਤੋਂ ਦੁਆ ਨਾ ਕਰਾਉਂਦੇ ਨਾ, ਪਰ ਉਹ ਦੁਆ ਨਾ ਕਰ ਵੀ ਕਿਉਂ ਰਿਹਾ ਫਿਰ SHO? DC ਦੇ ਹਿਸਾਬ ਨਾਲ SSP ਕਿਉਂ ਕਰਦਾ ਉਹ? ਕਿ ਉਹਨੂੰ ਵੀ ਲਾਲਚ ਹੈ? ਅਸਲ ਸਮੱਸਿਆ ਕੀ ਹੈ ਜੀ, ਜਿਹੜੇ ਮੁਲਾਜ਼ਮ ਨਾ ਇਹ SHO ਤੋਂ ਵੱਡਾ ਵੀ ਕੋਈ ਵੀ ਹੋਇਆ, ਇਹਨਾਂ ਦੇ ਬੱਚਿਆਂ ਦੇ ਖਰਚੇ ਪਤਾ ਕਿੰਨੇ? ਇਹਨਾਂ ਦੇ ਲੱਖ ਲੱਖ ਰੁਪਇਆ ਮਹੀਨਾ ਹੈ, ਉਹ ਕਿੱਥੋਂ ਆਊਗਾ? ਤਨਖਾਹ ਇਹਨਾਂ ਦੀ 50,000 ਹੈ, ਉਹ ਕਮਾਈ ਤਾਂ ਫਿਰ ਕੁਝ ਤਾਂ ਕਰਨੀ ਪਊ ਇਹਨਾਂ ਨੂੰ। ਅੱਜ ਦੇਖ ਲਓ ਇਹਨਾਂ ਦੇ 2,000, 3,000 ਘਰੇ ਖਰਚਾ ਹੈ, ਕੋਈ ਮੁਲਾਜ਼ਮ ਲੱਗ ਜਾਏ SHO ਹੈ, ASI ਹੈ ਜਾਂ 2,000 ਤੋਂ ਕੱਢਣ ਦਾ ਖਰਚਾ ਨਹੀਂ, ਉਹ ਕਿੱਥੋਂ ਆਊ ਇਹਨਾਂ ਨੂੰ? ਕਿ ਲੋਕਾਂ ਤੋਂ ਲੁੱਟ ਕੇ, ਰਿਸ਼ਵਤਾਂ ਲੈ ਕੇ, ਮੈਡੀਕਲ ਤੋਂ ਲੈ ਕੇ, ਮੁਕੱਦਮਿਆਂ 'ਚੋਂ ਲੈ ਕੇ ਉੱਥੇ ਆਊ ਇਹਨਾਂ ਨੇ? ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਜਿਹੜੇ ਅਸੀਂ ਬੱਚੇ ਬਾਹਰ ਭੇਜ ਰਹੇ ਹਾਂ ਕੈਨੇਡਾ, ਅਮੈਰੀਕਾ ਜਾਂ ਕਿਤੇ ਵੀ, ਮੈਂ ਆਪਦਾ ਮੇਰਾ ਬੱਚਾ ਜਾਊਗਾ ਜੀ, ਮੇਰਾ ਬੱਚਾ ਮੈਂ ਫਾਈਲ ਲਵਾਈ ਹੋਈ ਹੈ, ਮੇਰੇ ਕੋਲ ਬਹੁਤ ਘੱਟ ਵਾਹਨ ਹੈਗਾ, ਪਰ ਉਹ ਵੀ ਵਾਹਨ ਵੇਚ ਕੇ ਭੇਜੂਗਾ ਬਾਹਰ। ਪਰ ਡਰ ਹੀ ਇੰਨਾ ਪੈ ਗਿਆ ਯਾਰ ਮੈਨੂੰ ਕਿ ਇੱਥੇ ਕੀ ਫਾਇਦਾ, ਆਪਣਾ ਬੱਚਾ ਬਾਹਰ ਪਹੁੰਚੂ, ਫਾਇਦਾ ਨਹੀਂ ਬਾਹਰ, ਅਤੇ ਇੱਥੇ ਕੀ ਫਾਇਦਾ, ਨਾ ਕਮਾਈ ਕਰੂ, ਆਪਣੀ ਕਮਾਈ ਤੋਂ ਕੀ ਲੈਣਾ, ਨਸ਼ੇ ਤੋਂ ਤਾਂ ਬਚੂਗਾ। ਤੁਹਾਨੂੰ ਲੱਗਦਾ ਹੁੰਦਾ ਜਦੋਂ ਤੁਹਾਡਾ ਬੱਚਾ ਬਾਹਰ ਜਾਂਦਾ ਕਿਤੇ ਵੀ ਕੰਮ ਕਰ, ਉਦੋਂ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ, ਕਹਿੰਦੇ ਸਾਨੂੰ ਡਰ ਲੱਗਦਾ ਹੁੰਦਾ ਕਿ ਬੱਚਾ ਕਿਤੇ ਕੁਛ ਗਲਤ ਕਰਕੇ ਨਾ ਜੇ? ਹਾਂਜੀ ਡਰ ਲੱਗਦਾ ਹੈ, ਜਦੋਂ ਅਸੀਂ ਬਾਹਰ ਇਹੀ ਭੇਜ ਰਹੇ ਹਾਂ ਜੀ, ਤੁਹਾਨੂੰ ਮੁੜ ਮੁੜ ਕਹਿੰਦੇ ਹਾਂ ਬਾਹਰ 'ਚ ਕਿਉਂ ਭੇਜ ਰਹੇ ਹਾਂ, ਅਸੀਂ ਤਾਂ ਸਿਰਫ ਆਪਦੇ ਜਵਾਕ ਨੂੰ ਬਚਾਉਣ ਦੇ ਬਾਰੇ ਭੇਜ ਰਹੇ ਹਾਂ, ਵੀ ਸਾਨੂੰ ਐਂ ਸ਼ੌਂਕ ਨਹੀਂ ਵੀ ਨਾ ਕਮਾਈ ਦਾ, ਚਲੋ ਇੱਥੇ ਜੋ ਛੋਟੀਆਂ ਸੀ ਵੀ ਹੋਰ ਮਿਹਨਤ ਕਰ ਲਓ, ਕੋਈ ਹੋਰ ਕੰਮ, ਸਾਨੂੰ ਡਰਦਾ ਨਹੀਂ, ਸਾਡਾ ਬੱਚਾ ਸਾਡੀ ਬੁੱਕਲ 'ਚ ਰਹੇਗਾ, ਪਰ ਅਸੀਂ ਬੁੱਕਲ 'ਚ ਕਰਕੇ ਹੀ ਕਰਾਂਗੇ। ਨਸ਼ੀ ਇੰਨੇ ਹੋ ਗਏ ਹਰੇਕ ਪਿੰਡ 'ਚ, 50-50 ਜਵਾਕ ਨਾਲ, ਬਿਨਾਂ ਇੱਕ ਨਾਲ ਨਹੀਂ ਰਲੂ, ਦੋ ਨਾਲ ਨਹੀਂ ਰਲੂ, ਤੀਜੇ ਨਾਲ ਕਿਸੇ ਨਾਲ ਤਾਂ ਰਲੂਗੀ, ਜੋ ਹਰੇਕ ਪਿੰਡ 'ਚ 50-50 ਬੱਚੇ ਹੋ ਗਏ, ਹੈ ਨਾ, ਮਜਬੂਰੀਆਂ ਬਣ ਗਈਆਂ ਸਾਡੀਆਂ ਬਾਹਰ ਭੇਜਣ ਨੂੰ, ਦੁਖੀ ਆ ਕੇ ਸਰਕਾਰਾਂ। ਸਰਕਾਰ ਕਹਿ ਰਹੀ ਹੈ ਕਿ ਪੰਜਾਬ ਦੇ ਅੰਦਰ ਨਸ਼ੇ ਨਹੀਂ ਵਿਕ ਰਹੇ, ਪਰ ਪੰਜਾਬ 'ਚ ਨਸ਼ੇ ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਵਿਕ ਰਹੇ ਨੇ? ਹਰ ਇੱਕ ਮੈਡੀਕਲ ਦੁਕਾਨ 'ਤੇ ਨਸ਼ਾ ਵਾਧੂ ਹੋਗਾ, ਜਿੰਨਾ ਮਰਜ਼ੀ ਕਹਿ ਲਓ ਉਹਨਾਂ ਲੈ ਦਿੰਦੇ ਹਾਂ, ਇਹਨਾਂ ਨੂੰ ਸਾਰਾ ਪਤਾ ਹੈ, ਸਰਕਾਰ ਤਾਂ ਜਾਣ ਕੇ ਕਹਿੰਦੀ ਹੈ ਜੀ ਵੀ ਜਿਹੜੇ ਨਸ਼ਾ 'ਚ ਆਹ ਕੀ ਹੋਇਆ, ਪਰਮਿੰਦਰ ਝੋਟਾ ਨਸ਼ੇ ਵੇਚਦਾ, ਕਾਹਦੇ 'ਚ ਫੜ ਕੇ ਅੰਦਰ ਕਰਿਆ, ਇਹ ਨਸ਼ੇ ਫੜਾਉਂਦਾ ਸੀਗਾ, ਉਹ ਨਸ਼ੇ ਵੇਚਣ ਵਾਲੇ ਤਾਂ ਆਜ਼ਾਦ ਫਿਰਦੇ ਨੇ, ਜਿਹੜੇ ਨਸ਼ਾ ਛਡਾਉਂਦੇ ਨੇ, ਨਸ਼ਾ ਵਿਕਣੋਂ ਹਟਾਉਂਦੇ ਨੇ, ਉਹਨਾਂ ਦੇ ਪਿੱਛੇ ਪਾ ਕੇ ਅੰਦਰ ਕੀਤਾ ਹੋਇਆ। ਅੱਜ ਤੁਹਾਡੇ ਇਕੱਠ ਹੋਇਆ, ਤੁਹਾਡੀ ਮੰਗ ਕੀ ਹੈ ਪਰਮਿੰਦਰ ਸਿੰਘ ਝੋਟਾ ਨੂੰ ਲੈ ਕੇ? ਪਰਮਿੰਦਰ ਸਿੰਘ ਝੋਟਾ ਨੂੰ ਹਰ ਹਾਲਤ ਸਾਰੇ ਕੇਸ ਰੱਦ ਕਰਵਾ ਕੇ ਬਾਹਰ ਕਢਾਵਾਂਗੇ ਜੀ, ਜਿੰਨਾ ਚਿਰ ਮਰਜ਼ੀ ਸਰਕਾਰ ਜ਼ੋਰ ਲਾ ਲਏ, ਇਹਨਾਂ ਨੂੰ ਥੁੱਕ ਕੇ ਚੱਟਣਾ ਪੈਣਾ ਜੀ। ਤੁਹਾਨੂੰ ਲੱਗਦਾ ਕਿ ਸੱਤਾ ਬਦਲ ਹੋਈ, ਭਗਵੰਤ ਮਾਨ ਮੁੱਖ ਮੰਤਰੀ ਬਣੇ, ਉਹ ਕਹਿੰਦੇ ਸੀ ਵੱਡਾ ਬਦਲ ਪੰਜਾਬ ਨੂੰ ਦਿੱਤਾ ਜਾਊਗਾ, ਹੁਣ ਵੀ ਕਹਿੰਦੇ ਨੇ ਕਿ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ, ਪੰਜਾਬ 'ਚੋਂ ਨਸ਼ਾ ਘੱਟ ਰਿਹਾ, ਤੁਹਾਨੂੰ ਲੱਗ ਨਹੀਂ ਰਿਹਾ ਪਿੰਡਾਂ 'ਚੋਂ ਨਸ਼ਾ ਘੱਟ ਰਿਹਾ? ਇਹ ਜਿਹੜਾ ਭਗਵੰਤ ਮਾਨ ਦੀ ਐਡੀ ਜਿੱਤ ਹੋਈ ਸੀ, ਲੋਕ ਉਹਨਾਂ ਦੋਨਾਂ ਪਾਰਟੀਆਂ ਤੋਂ ਓਕੇ ਸੀਗੇ, ਨਾਲੇ ਕਾਂਗਰਸ ਤੋਂ ਨਾਲੇ ਅਕਾਲੀਆਂ ਤੋਂ, ਲੋਕ ਚਾਹੁੰਦੇ ਸੀ ਜਿਵੇਂ ਇਹ ਗੱਪ ਮਾਰਦਾ ਸੀਗਾ ਵੀ ਸ਼ਾਇਦ ਕੁਛ ਸਾਡਾ ਭਲਾ ਹੋ ਜੂਗਾ, ਪਰ ਅਸੀਂ ਤਾਂ ਸੰਘਰਸ਼ੀ ਤਾਂ ਸਾਰੀ ਉਮਰ ਟੱਪ ਗਈ, ਸਾਨੂੰ ਤਾਂ ਪਤਾ ਸੀ ਇਹਨਾਂ ਗੱਲਾਂ ਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਉਹੀ ਜਿਹੜਾ ਹੁਣ ਕਹਿੰਦੇ ਵੀ ਨਸ਼ਾ, ਹਰ ਇੱਕ ਦੁਕਾਨ 'ਤੇ ਨਸ਼ਾ ਪਿਆ, ਕਿਹੜੀ ਦੁਕਾਨ 'ਤੇ ਨਸ਼ਾ ਹੈ ਜੀ? ਜਿਹੜਾ ਕਹਿੰਦਾ ਸੀ ਮੈਨੂੰ ਸਿਵੇ ਵੱਜਦੇ ਨਹੀਂ ਜੀਂਦੇ ਇਹਨਾਂ ਨੂੰ, ਮੈਨੂੰ ਟਾਂਗਾਂ ਨਹੀਂ ਸੁਣੀਆਂ, ਮੈਥੋਂ ਬੈਨ ਨਹੀਂ ਸੁਣੇ ਜਾਂਦੇ, ਅੱਜ ਸੁਣ ਲਏ, ਹਰ ਇੱਕ ਪਿੰਡ ਦੇ ਵਿੱਚ ਰੋਜ਼ ਇੱਕ ਬੰਦਾ ਮਰਦਾ, ਰੋਜ਼ ਰੋਜ਼ ਕਿੰਨੇ ਅਖਬਾਰਾਂ ਦੇ ਪੇਜ ਭਰੇ ਆਉਂਦੇ ਆ, ਘੱਟ ਤੋਂ ਘੱਟ 15-20 ਨੌਜਵਾਨਾਂ ਦੀ ਏਵਰੇਜ ਆ ਰੋਜ਼ ਦੀ, ਜਿਹੜੇ ਉਹਨਾਂ ਦੇ ਮਾਪਿਆਂ ਦੇ ਗੀਰ ਨੇ ਸੁਣੇ ਨਹੀਂ ਜਾਂਦੇ ਇਹਨਾਂ ਤੋਂ, ਹੁਣ ਹੁਣ ਇਹਨਾਂ ਨੂੰ ਸੁਣਨ ਲੱਗ ਗਏ ਇਹ। ਇਹ ਸਭ ਜਿੰਨਾ ਚਿਰ ਕੁਰਸੀ ਨਹੀਂ ਇੱਥੇ ਆਉਂਦੀ, ਉਨਾ ਚਿਰ ਗੱਪਾਂ ਮਾਰ ਕੇ ਕੁਰਸੀ 'ਤੇ ਚੜ੍ਹ ਕੇ ਮਗਰੋਂ ਬਦਲ ਜਾਂਦੇ ਆ। ਹੁਣ ਇਹਨਾਂ ਨੂੰ ਇਹ ਹੋਇਆ, ਸ਼ਾਇਦ ਅਸੀਂ ਬਾਹਲੇ ਸੋਹਣੇ ਸੀ, ਬਾਹਲੇ ਚੰਗੇ ਸੀ, ਸਾਡੇ ਬਦਲੇ ਲੋਕ ਜਿੱਤੇ ਹੈ, ਕਹਿੰਦੇ ਇਹ ਹਕਾਰ ਕੇ, ਜਿਹਨਾਂ ਨੂੰ ਕੋਈ ਪਿੰਡ 'ਚ ਨਹੀਂ ਜਾਣਦਾ ਸੀ ਉਹ ਲੋਕਾਂ ਨੇ ਜਿੱਤਾ ਸੀ, ਇਹਨਾਂ ਨੂੰ ਐਸਾ ਨੇ ਸਾਨੂੰ ਪਾ ਦਿੱਤੀ, ਗਾਹਾਂ ਨੂੰ ਚੋਣ ਲੜ ਕੇ ਦੇਖ ਲਿਆ ਸੰਗਰੂਵਾਲ 'ਚ ਸੀਟ 'ਤੇ, ਇਹੀ ਹੁਣ ਇਹਨਾਂ ਨਾਲ ਗਾਹਾਂ ਨੂੰ ਪਿੰਡ 'ਚ ਵੜ ਕੇ ਤੁਹਾਨੂੰ ਕਿਸੇ ਚੰਨੇ ਦੇ ਛਿੱਤਰ
ਅਕਾਲੀਆਂ ਨੇ ਇਹਨਾਂ ਦੀ ਜੜ ਲਾਈ ਹੈ ਨਸ਼ੇ ਦੀ ਅਤੇ ਜਿਹੜੇ ਕੈਪਟਨ ਸੀ ਉਹਨੇ ਪਾਲਿਆ ਹੁਣ ਇਹ ਉਹਨਾਂ ਦਾ ਫਲ ਖਾ ਰਿਹਾ ਜੀ। ਗ੍ਰਿਫਤਾਰੀ ਹੋਈ ਪਰਮਿੰਦਰ ਸਿੰਘ ਝੋਟਾ ਦੀ, ਉਸ ਤੋਂ ਬਾਅਦ ਉਹਨਾਂ ਦਾ ਡੋਪ ਟੈਸਟ ਹੁੰਦਾ ਤਾਂ ਸਰਕਾਰ ਕਹਿੰਦੀ ਹੈ ਕਿ ਉਹ ਵੀ ਇੱਕ ਨਸ਼ੇ ਕਰਦਾ ਸੀ, ਡੋਪ ਟੈਸਟ ਦੇ ਵਿੱਚ ਰਿਪੋਰਟ ਆਈ ਹੈ, ਤੁਹਾਨੂੰ ਕਿੰਨਾ ਕੁ ਸੱਚ ਲੱਗਦਾ ਇਸ ਗੱਲ ਦੇ ਵਿੱਚ? ਸਭ ਝੂਠ ਹੈ। ਜੇ ਡੋ ਉਹ ਨਸ਼ੇ ਕਰਦਾ ਹੁੰਦਾ ਫਿਰ ਉਹਨੂੰ ਹਟਾਉਣ ਦੀ ਕੀ ਲੋੜ ਹੈ? ਜਿਹੜਾ ਨਸ਼ੇ ਆਪ ਕਰਦਾ ਹੋਵੇ ਉਹ ਆਪਣਾ ਦੁਕਾਨਾਂ ਤੋਂ ਬੰਦ ਕਰਾਓ। ਇਹ ਤਾਂ ਜਾਣ ਕੇ ਝੂਠ ਮਾਰ ਕੇ ਕੁਛ ਅਖਬਾਰ ਹੋ ਤਾਂ ਜਿਹੜੇ ਟੈਸਟ ਹੈ ਟੈਸਟ ਵਾਲਿਆਂ ਨੂੰ ਕਹਿਤਾ ਤੁਸੀਂ ਐਂ ਕਹਿੰਦੇ, ਉਹਨਾਂ ਨੇ ਐਂ ਕਹਿਤਾ ਵੀ ਹਾਂ ਇਹ ਤਾਂ ਨਸ਼ੇ ਕਰਦਾ ਸੀਗਾ ਜੀ। ਅਤੇ ਨਸ਼ਾ ਇਹਨਾਂ 'ਚੋਂ ਕਿਹੜਾ ਭਲਾ ਮਾਨਸ ਹੈ ਦੱਸੋਗਾ? ਕਿਹੜਾ ਸੁਖਬੀਰ ਬਾਦਲ ਨਹੀਂ ਨਸ਼ਾ ਖਾਂਦਾ, ਕੈਪਟਨ ਨਹੀਂ ਖਾਂਦਾ, ਇਹ ਨਹੀਂ ਸ਼ਰਾਬ ਪੀਂਦਾ। ਇਹ ਲੋਕਾਂ ਨੂੰ ਕਹਿਣਾ ਸੌਖਾ ਹੈਗਾ, ਜਿਹੜਾ ਗੱਲ ਚਿੱਟੇ ਦੀ ਹੈ, ਦੂਜੇ ਨਸ਼ੇ ਦਾ ਨਾ ਕਦੇ ਬੰਦ ਹੋਣ ਨਾ ਹੋਏ ਹੈ। ਤੁਹਾਨੂੰ ਕੀ ਲੱਗਦਾ ਜਦੋਂ ਚਿੱਟੇ ਦੀ ਗੱਲ ਆਉਂਦੀ ਹੈ, ਬਹੁਤ ਸਾਰੇ ਬਜ਼ੁਰਗਾਂ ਦਾ ਵੀ ਕਹਿਣਾ ਹੁੰਦਾ ਕਿ ਇਸ ਦਾ ਬਦਲ, ਕਈ ਵਾਰੀ ਮੰਗ ਹੋਰ ਨਸ਼ੇ ਦੀ ਕੀਤੀ ਜਾਂਦੀ, ਤੁਹਾਨੂੰ ਲੱਗਦਾ ਕਿ ਨਸ਼ੇ ਦਾ ਬਦਲ ਹੋਰ ਨਸ਼ੇ ਵੀ ਹੋ ਸਕਦੇ ਨੇ ਜਿਹਨਾਂ ਨੂੰ ਪੁਰਾਣੇ ਸਮੇਂ 'ਚ ਬਹੁਤ ਸਾਰੇ ਲੋਕ ਫੀਮ ਭੁੱਕੀ ਦੀ ਗੱਲ ਕਰਦੇ ਸੀ? ਹੈਗਾ ਜਿਹੜੀ ਫੀਮ ਭੁੱਕੀ ਹੈ ਉਹ ਕਦੇ ਫੀਮ ਭੁੱਕੀ ਖਾਣ ਵਾਲਾ ਬੰਦਾ ਕਦੇ ਲੜਦਾ ਨਹੀਂ, ਆਪਦੇ ਕੰਮ ਕਰੂਗਾ ਫੀਮ ਭੁੱਕੀ ਖਾ ਕੇ ਭੋਰਾ। ਕੋਈ ਪਹਿਲਾਂ ਜਦੋਂ ਫੀਮ ਦੇ ਠੇਕੇ ਹੁੰਦੇ ਸੀ ਉਦੋਂ ਕਿਹੜਾ ਸਾਰੇ ਸਾਰੇ ਪਿੰਡ ਖਾਂਦੇ ਸੀਗੇ, ਪੰਜ ਚਾਰ ਬੰਦੇ ਵਿਹਲੇ ਹੁੰਦੇ ਆ ਖਾਣ ਵਾਲੇ। ਇਹ ਕਹਿੰਦੇ ਵੀ ਨਸ਼ੇ ਲੱਗ ਜਾਣਗੇ ਲੋਕ, ਜਿੱਥੇ ਰਾਜਸਥਾਨ ਦੇ ਵਿੱਚ ਨਸ਼ਾ ਵੇਚਦਾ, ਯੂਪੀ ਦੇ ਵਿੱਚ ਨਸ਼ਾ ਵੇਚਦਾ, ਐਮਪੀ ਦੇ ਵਿੱਚ ਨਸ਼ਾ ਪੋਸਟ ਵੇਚਦਾ, ਉੱਥੇ ਕਿੰਨੇ ਕੁ ਲੋਕ ਖਾਂਦੇ ਆ? ਇਹ ਤਾਂ ਜਦੋਂ ਜਿਹੜੇ ਨੇ ਪੰਜ ਚਾਰ ਬੰਦੇ ਸ਼ਰਾਬ ਪੀਣ ਵਾਲੇ ਵੀ ਹੁੰਦੇ ਆ, ਪੰਜ ਚਾਰ ਬੰਦੇ ਪਿੰਡਾਂ ਦੇ ਵਿੱਚ ਬੁੱਢੇ ਪਹਿਲਾਂ ਤੋਂ ਆਉਂਦੇ ਆ, ਫੀਮ ਖਾਰਿਆਂ ਵਾਲੇ ਵੀ ਹੁੰਦੇ ਆ, ਗੈਰ ਨਸ਼ਾ ਜਿਹੜਾ ਆਹ ਸਿੰਥੈਟਿਕ ਨਸ਼ੇ ਨੇ ਇਹ ਮਾੜੇ ਆ। ਜਿਹੜੇ ਇੱਕ ਸਰਿੰਜ ਲਾਉਂਦੇ ਲਾਉਂਦੇ ਸਰਿੰਜ ਵਿੱਚ ਰਹਿ ਜਾਂਦੇ ਆ, ਉਹਦੀ ਮੌਤ ਹੋ ਜਾਂਦੀ ਹੈ ਜੀ। ਸ਼ਰਾਬ ਪੀ ਕੇ ਭੁੱਕੀ ਖਾ ਕੇ ਮਰਦਾ ਤਾਂ ਨਹੀਂ? ਬਾਪੂ ਜੀ ਕਿਹੜਾ ਪਿੰਡ ਆ ਤੁਹਾਡਾ? ਸੰਡੂ ਕੇ ਹੈ ਜੀ ਪਿੰਡ ਜੀ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਹਾਂਜੀ, ਮਾਨਸਾ ਜ਼ਿਲ੍ਹੇ ਦਾ ਸਰੂਗੜ ਹਲਕੇ ਦਾ ਜੀ। ਤਾਂ ਅੱਜ ਇੱਥੇ ਇਕੱਠੇ ਹੋਏ ਹੋ, ਪਰਮਿੰਦਰ ਸਿੰਘ ਝੋਟਾ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਇੱਕ ਸ਼ਖਸ ਦੇ ਨਾਲ ਗਲਤ ਕੀਤਾ, ਉਹਨਾਂ ਨੂੰ ਬਾਜ਼ਾਰ ਦੇ ਵਿੱਚ ਘੁਮਾਇਆ। ਇਸ ਮਾਮਲੇ ਨੂੰ ਤੁਸੀਂ ਸਾਰੇ ਨੂੰ ਕਿਵੇਂ ਵੇਖਦੇ ਹੋ? ਨਹੀਂ ਨਹੀਂ, ਪਰਮਿੰਦਰ ਸਿੰਘ ਝੋਟਾ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਨੌਜਵਾਨ ਉੱਠਿਆ, ਇਹ ਤਾਂ ਸਰਕਾਰਾਂ ਸਾਜ਼ਿਸ਼ਾਂ ਬਣਾਉਂਦੀਆਂ ਜਾਣ ਕੇ। ਜੇ ਹੁਣ ਮੰਨ ਲਓ ਕੋਈ ਬੰਦਾ ਨਸ਼ੇ ਵੇਚਦਾ ਅਤੇ ਉਹਦਾ ਮਤਲਬ ਲੋਕਾਂ ਦੇ ਮੁੰਡੇ ਮਾਰਦਾ, ਉਹਦਾ ਜੇ ਉਹਨਾਂ ਨੇ ਪਰਮਿੰਦਰ ਝੋਟੇ ਨੇ ਉਹਦਾ ਕੋਈ ਗਲ 'ਚ ਹਾਰ ਕਿਸੇ ਦੇ ਲੋਕਾਂ ਨੇ ਜਜ਼ਬਾਤ ਚਾਵਦਾ 'ਚ ਪਾ ਤਾ, ਝੋਟੇ ਦਾ ਤਾਂ ਨਾਂ ਲੈ ਤਾ ਪਾਇਆ, ਤਾਂ ਸੰਗਤ ਨੇ ਉਹ ਝੋਟੇ ਦੇ ਜੁੰਮੇ ਲਾ ਤਾ, ਅਤੇ ਇਹ ਤਾਂ ਸਰਕਾਰਾਂ ਧੱਕਾ ਕਰ ਰਹੀਆਂ। ਬਹੁਤ ਨੌਜਵਾਨ ਵਧੀਆ ਇਹਦਾ ਉਪਰਾਲਾ, ਅਤੇ ਅਸੀਂ ਸਾਰੇ ਇਹ ਲਹਿਰ ਬਣਦੀ ਜਾਂਦੀ ਆ ਸਾਰੇ ਇਹਦੇ ਨਾਲ ਹਾਂ, ਅਤੇ ਇਹ ਜਿਹੜੇ ਜਿੱਥੇ ਕੇਸ ਪਾਏ ਨਾ ਪਰਮਿੰਦਰ ਸਿੰਘ ਝੋਟੇ 'ਤੇ, ਜਿਵੇਂ ਮੌੜੀ ਪਾਇਆ ਉਹ ਕੁੜੀ ਵੀ ਬਿਆਨ ਮੁੱਕਰ ਗਈ, ਉਹ ਵੀ ਕਹਿੰਦੀ ਮੇਥੋਂ ਦਬਾਅ ਪਾ ਕੇ ਉਹ ਕਰਿਆ, ਅਤੇ ਇਹ ਨਖਾਲਸ ਇਹਨੂੰ ਬਰੀ ਕਰਨਾ ਪਊਗਾ। ਅਸੀਂ ਸਾਰੇ ਝੰਡੂਕਾ ਤੋਂ ਅਸੀਂ 50 ਬੰਦੇ ਆਏ ਹਾਂ ਜੀ। ਕੀ ਲੱਗਦਾ ਤੁਹਾਨੂੰ ਕਿ ਸਰਕਾਰ ਜਿਹੜੀ ਹੈਗੀ ਆ ਉਸ ਤਰ੍ਹਾਂ ਕੰਮ ਨਹੀਂ ਕਰ ਪਾ ਰਹੀ, ਜਿਸ ਕਰਕੇ ਲੋਕਾਂ ਨੂੰ ਆਪਦੇ ਹੱਥ 'ਚ ਕਾਨੂੰਨ ਲੈਣੇ ਪੈ ਰਹੇ ਨੇ? ਹਾਂ, ਸਰਕਾਰ ਤੋਂ ਇਹ ਸਰਕਾਰ ਨਾਕਾਮ ਹੋਈ ਹੈ ਨਸ਼ਾ ਰੋਕਣ 'ਚ। ਜਦੋਂ ਹੁਣ ਲੋਕ ਰੋਕਣ ਨੂੰ ਕਰਦੇ ਆ ਤਾਂ ਇਹਨਾਂ ਦੇ ਗੱਲ ਹਜ਼ਮ ਨਹੀਂ ਹੋ ਰਹੀ, ਅਤੇ ਕਿਉਂਕਿ ਇਹਨੂੰ ਪੁਲਿਸ ਨੂੰ ਇਹ ਹੈ ਵੀ ਮੇਰੀ ਵੀ ਬਦਨਾਮੀ ਹੁੰਦੀ ਹੈ, ਅਤੇ ਨਹੀਂ ਇਹ ਮੁੰਡੇ ਨੌਜਵਾਨ ਮੁੰਡੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਸਿੱਖੀ ਸਵਾ ਲਵਾਹ 'ਚ ਨੇ, ਕੋਈ ਇਹ ਨਸ਼ਾ ਨਹੀਂ ਕਰਦੇ। ਜਿਵੇਂ ਹੁਣ ਇਹਦਾ ਝੋਟੇ ਦਾ ਕਹਿੰਦੇ ਵੀ ਇਹਦੇ ਉਹ 'ਚ ਆ ਗਿਆ, ਹਾਂ ਪੋਜ਼ੀਟਿਵ, ਇਹ ਤਾਂ ਕੋਈ ਵੀ ਇਨਸਾਨ ਹੈ ਜਿਹੜਾ ਗੋਲੀਆਂ ਲੈਂਦਾ, ਕੋਈ ਬਲੱਡ ਪ੍ਰੈਸ਼ਰ ਦੀਆਂ ਲੈਂਦਾ, ਉਹਦੀ ਵੀ ਆਜੂਗਾ ਨੌਰਫਨ, ਤਾਂ ਇਹ ਤਾਂ ਮਾਮੂਲੀ ਹੈ ਨਸ਼ਾ, ਇਹ ਤਾਂ ਜਾਣ ਕੇ ਇਹ 'ਤੇ ਦੋਸ਼ ਲਾ ਰਹੇ ਨੇਗੇ ਜੀ। ਕੀ ਲੱਗਦਾ ਸਰਕਾਰ ਜਿਹੜੀ ਕਹਿੰਦੀ ਆ, ਕਹਿੰਦੀ ਅਸੀਂ ਚਿੱਟਾ ਵੀ ਖਤਮ ਕਰ ਰਹੇ ਹਾਂ, ਲਗਾਤਾਰ ਗ੍ਰਿਫਤਾਰੀਆਂ ਕਰ ਰਹੇ ਹਾਂ, ਤੁਹਾਨੂੰ ਕੀ ਲੱਗਦਾ ਸਰਕਾਰ ਸਿਰਫ ਗੱਲਾਂ ਕਰ ਰਹੀ ਹੈ ਜਿਸ ਕਰਕੇ ਤੁਹਾਨੂੰ ਅੱਜ ਇੱਥੇ ਬੈਠਣਾ ਪੈ ਰਿਹਾ? ਸਰਕਾਰ ਤਾਂ ਪਰਮਾਰ ਦਾ, ਉਹਦੇ ਮੈਂ ਸੁਣਿਆ ਬਿਆਨ, ਉਹ ਤਾਂ ਆਪਦੇ ਜਾਣੇ ਕਹਿੰਦੇ ਆ ਸਾਡੀ ਲਿਸਟ ਦੇਖੋ, ਉਹਨਾਂ ਦੀ ਲਿਸਟ ਨੂੰ ਕੀ ਕਰਾਂਗੇ, ਗਰਾਊਂਡ ਲੈਵਲ 'ਤੇ ਫੇਲ ਹੈਗੀ ਉਹ। ਜਿਹੜੇ ਕੇਸ ਜਿਹੜੇ ਉਹ ਕਹਿੰਦੇ ਨਾ ਵੀ ਇੰਨੇ ਕੇਸ ਅਸੀਂ ਫੜ ਲਏ ਕਰ ਲਏ, ਜੇ ਉਹ ਇੰਨੇ ਹੋਣ ਤਾਂ ਝੋਟੇ ਵਰਗਿਆਂ ਨੂੰ ਇਹ ਕਾਨੂੰਨ ਆਪਦੇ ਹੱਥਾਂ 'ਚ ਕਿਉਂ ਲੈਣਾ ਪਵੇ? ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਬਣੇ ਸੀ, ਉਸ ਸਮੇਂ ਤੋਂ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਲਾਸਾਂ ਬਣ ਰਹੇ ਨੇ, ਚੁੱਲ੍ਹਿਆਂ ਦੀ ਅੱਗ ਬੁੱਝ ਰਹੀ ਹੈ, ਤੁਹਾਨੂੰ ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆਏ ਨੇ ਤਾਂ ਇਸ ਤਰ੍ਹਾਂ ਕਿਉਂ ਹੁੰਦਾ ਹੈ ਕਿ ਉਸ ਗੱਲ ਤੋਂ ਮੁੱਕਰ ਜਾਂਦੇ ਨੇ ਜਾਂ ਉਸ ਉਹਨਾਂ ਗੱਲਾਂ ਦੇ ਉੱਤੇ ਨਹੀਂ ਰਹੇ? ਇਹ ਤਾਂ ਜਿਹੜੇ ਸਿਆਸੀ ਲੀਡਰ ਨੇ ਇਹਨਾਂ ਦੇ ਤਾਂ ਬਿਆਨ ਹੀ ਆਏ ਹੁੰਦੇ ਨੇ, ਇਹ ਤਾਂ ਇੱਥੇ ਹੋਰ ਕੱਲ੍ਹ ਨੂੰ ਹੋਰ, ਅੱਜ ਵੀ ਹੁਣ ਤੁਸੀਂ ਲੈ ਲਾ ਭਗਵੰਤ ਮਾਨ ਦੇ ਬਿਆਨ ਹੈ, ਕਹਿੰਦਾ ਮੈਂ ਪਾਣੀ ਪੰਜਾਬ ਦਾ, ਜਦੋਂ ਇਹ ਪੰਜਾਬ ਦਾ ਨੁਕਸਾਨ ਕਰਦਾ ਮੈਂ ਪਾਣੀ ਬਾਹਰ ਦਿੰਦਾ ਨਹੀਂ, ਆਹ ਕੱਲ੍ਹ ਨੂੰ ਦੇਖ ਲਓ ਨਾ ਇਹ ਪਾਣੀ ਦੇਊਗਾ। ਇਹ ਤਾਂ ਸਿਆਸੀ ਲੋਕਾਂ ਦੇ ਬਿਆਨ ਅੱਜ ਹੋਰ ਸਵੇਰੇ, ਉਹ ਤਾਂ ਕਰਦੇ ਰਹਿੰਦੇ ਨੇ। ਤੁਹਾਨੂੰ ਕੀ ਲੱਗਦਾ ਤੁਹਾਡੀ ਕਾਫੀ ਉਮਰ ਹੈ, ਚਿੱਟਾ ਅਕਾਲੀ ਦਲ ਕਾਂਗਰਸ ਜਾਂ ਅੱਜ ਆਮ ਆਦਮੀ ਪਾਰਟੀ 'ਚ ਵੀ ਇੱਕੋ ਜਿਹਾ ਵਿਕ ਰਿਹਾ? ਬਰਾਬਰ ਬਰਾਬਰ ਸਾਰੀਆਂ ਤਿੰਨੇ, ਕੋਈ ਇਹਨਾਂ 'ਚੋਂ ਚੰਗਾ ਮਾੜਾ, ਸਾਰੇ ਇੱਕੋ ਜਿਹੇ ਹੋ ਗਏ, ਹਜੇ ਉਦੋਂ ਵੱਧ ਗਿਆ ਹੁਣ। ਹਾਂ,
ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਨਾ ਉਹ ਤੋਂ ਵੱਧ ਗਿਆ ਪਿੰਡਾਂ 'ਚ ਵੀ ਬਹੁਤ ਸਾਰਾ ਪਿੰਡਾਂ 'ਚ ਵਾਧੂ ਜਿੱਥੋਂ ਮਰਜ਼ੀ ਲਓ ਜੀ ਤਾਂ ਜਦੋਂ ਕਦੇ ਪ੍ਰਸ਼ਾਸਨ ਦੇ ਨਾਲ ਤੁਸੀਂ ਸੰਪਰਕ ਕਰਦੇ ਹੋ ਕਿ ਆਹ ਬੰਦਾ ਚਿੱਟਾ ਵੇਚਦਾ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਪ੍ਰਸ਼ਾਸਨ ਕਾਰਵਾਈ ਜਿਵੇਂ ਸ਼ਹਿਰ ਹੈ ਹੁਣ ਵੱਡਾ ਸ਼ਹਿਰ ਹੈ ਇੱਥੇ ਨਹੀਂ ਕਰਦਾ ਹੁਣ ਪਿੰਡਾਂ 'ਚ ਤਾਂ ਛੋਟੇ ਹੁੰਦੇ ਨੇ ਬੰਦੇ ਉਹਨਾਂ 'ਚ ਤਾਂ ਦਬਾਅ ਪੈ ਜਾਂਦਾ ਜਿਵੇਂ ਵੱਡਾ ਸ਼ਹਿਰ ਇੱਥੇ ਨਹੀਂ ਦਬਾਅ ਪੈਂਦਾ ਚਿੱਟਾ ਜੇ ਸਰਕਾਰ ਬਦਲੀ ਹੈ ਤੁਹਾਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਕੁਛ ਫਰਕ ਪਿਆ ਹੋਵੇ ਚਿੱਟੇ ਨੂੰ ਕਿ ਨਹੀਂ ਉਸ ਤਰ੍ਹਾਂ ਵਿਕ ਰਿਹਾ ਨਹੀਂ ਜੀ ਹਜੇ ਜੀ ਕੋਈ ਫਰਕ ਨਹੀਂ ਹੈਗਾ ਉਹ ਤੋਂ ਦੁੱਗਣਾ ਪੈ ਰਿਹਾ ਜੀ ਜੀ ਹਾਂ ਦੁੱਗਣਾ ਗਾ ਉਦੋਂ ਜੀ ਫਰਕ ਭੋਰਾ ਨਹੀਂ ਪਿਆ ਜੀ ਸਾਡੇ ਤਾਂ ਨੌਜਵਾਨ ਇੰਨੇ ਮਰ ਗਏ ਕੋਈ ਵੀ ਅੰਤ ਨਹੀਂ ਵੀ ਕੀ ਚੱਲ ਜੀ ਚਿੱਟੇ ਦੇ ਨਾਲ ਮੌਤਾਂ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਪਰ ਸਰਕਾਰ ਜਿਹੜੀ ਕਹਿ ਰਹੀ ਹੈ ਬੇਬੇ ਵੀ ਜਿਹੜਾ ਨਸ਼ਾ ਉਹ ਲਗਾਤਾਰ ਘਟ ਰਿਹਾ ਤੇ ਅਸੀਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ ਸਰਕਾਰ ਝੂਠ ਬੋਲ ਰਹੀ ਆ ਝੂਠ ਬੋਲਦੀ ਹੈ ਸਰਕਾਰ ਹਾਂ ਜਿਸ ਤਰ੍ਹਾਂ ਦੇ ਨਾਲ ਭਗਵੰਤ ਮਾਨ ਤੋਂ ਉਮੀਦਾਂ ਸੀਗੀਆਂ ਤੁਹਾਨੂੰ ਲੱਗਦਾ ਕਿਸ ਤਰ੍ਹਾਂ ਨਾ ਸਾਨੂੰ ਕੋਈ ਉਮੀਦ ਨਹੀਂ ਕੋਈ ਪੂਰੀ ਨਹੀਂ ਕਰੀ ਸਾਡੀ ਉਮੀਦ ਭਗਵੰਤ ਮਾਨ ਨੇ ਜੀ ਸਾਡੇ ਤਾਂ ਜਵਾਕ ਮਰੀ ਜਾਂਦੇ ਸਾਡੇ ਕੋਲੇ ਕੀ ਆ ਜਦੋਂ ਸਾਡੇ ਬੱਚੇ ਮਰ ਗਏ ਜੀ ਬੱਚੇ ਨਸ਼ਾ ਕਰ ਕਰ ਚਿੱਟਾ ਖਾ ਖਾ ਮਰੀ ਜਾਂਦੇ ਆ ਜੀ ਕੋਈ ਪੰਜਾਬ ਮਰ ਗਏ ਭਿੱਖੀ ਭਿੱਖੀ ਚ ਜੀ ਤੇ ਹਲੇ ਨਸ਼ੇ ਵਾਲਿਆਂ ਨੂੰ ਗ੍ਰਿਫ ਜਿਹੜੇ ਉਹ ਹਟਾਉਂਦੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ ਜੀ ਹਾਂ ਸਰਕਾਰ ਕਹਿ ਰਹੀ ਹੈ ਕਹਿੰਦੇ ਜਿਹੜਾ ਹੈਗਾ ਪਰਮਿੰਦਰ ਸਿੰਘ ਝੋਟਾ ਉਹਨਾਂ ਨੇ ਕਾਨੂੰਨ ਹੱਥ 'ਚ ਲਿਆ ਉਹਨਾਂ ਨੇ ਗਲਤ ਕੀਤਾ ਲੋਕਾਂ ਦੇ ਨਾਲ ਤੁਹਾਨੂੰ ਲੱਗਦਾ ਕਿ ਗਲਤ ਕੀਤਾ ਸਾਨੂੰ ਨਹੀਂ ਲੱਗਦਾ ਗਲਤ ਕੀਤਾ ਉਹ ਸਹੀ ਕਰਦਾ ਕੀ ਲੱਗਦਾ ਨਸ਼ੇ ਤੇ ਕੰਟਰੋਲ ਨਹੀਂ ਹੋ ਰਿਹਾ ਸਰਕਾਰ ਤੋਂ ਦੇਖੋ ਬਾਈ ਇਹ ਨਾ ਪਹਿਲੇ ਦਿਨ ਤੋਂ ਹੀ ਸਰਕਾਰ ਅੰਨੀ ਤੇ ਬੋਲੀ ਹੈ ਬਸ ਅਸੀਂ ਜੂਝੀ ਜਾਂਦੇ ਹਾਂ ਜਿਹੜੇ ਪਾਸੇ ਸਾਨੂੰ ਲੱਗਦਾ ਵੀ ਇੱਧਰੋਂ ਫਾਇਦਾ ਹੋਊ ਜਾਂ ਇੱਧਰੋਂ ਹੋਊ ਉਹ ਚੀਜ਼ ਦੇਖੋ ਜੇ ਸਾਨੂੰ ਕਿਤੇ ਮਿਲੂਗੀ ਨੌਜਵਾਨ ਲਗਾਤਾਰ ਮੌਤਾਂ ਹੋ ਰਹੀਆਂ ਬਹੁਤ ਬੁਰਾ ਹਾਲ ਹੈ ਅਸੀਂ ਸਰਕਾਰ ਬਾਰੇ ਵੀ ਸਾਨੂੰ ਐਂ ਵੀ ਆ ਵੀ ਸਾਨੂੰ ਕੋਈ ਮਦਦ ਦੇਊ ਜਾਂ ਕੁਛ ਵੀ ਕਰੂ ਵੈਸੇ ਹਲੇ ਕੋਈ ਬਦਲਾਅ ਨਹੀਂ ਐਡਾ ਹੋਇਆ ਤੁਹਾਨੂੰ ਲੱਗਦਾ ਕਿ ਸਰਕਾਰ ਜਿਸ ਤਰ੍ਹਾਂ ਦੇ ਨਾਲ ਗੱਲਾਂ ਕਰ ਰਹੀ ਹੈ ਉਹ ਬੋਰਡ ਲਾ ਰਹੀ ਹੈ ਵੱਡੇ ਵੱਡੇ ਕਿ ਅਸੀਂ ਆਹ ਕੰਮ ਕਰਤੇ ਹੈ ਕਿ ਹਲੇ ਤੱਕ ਸਿਰਫ ਗੱਲਾਂ ਹੋ ਰਹੀਆਂ ਨੇ ਤੁਹਾਨੂੰ ਲੱਗਦਾ ਪਿੰਡਾਂ ਦੇ ਵਿੱਚ ਨਹੀਂ ਕੰਮ ਹੋ ਰਹੇ ਵੈਸੇ ਇਹ ਚੀਜ਼ ਬਣੀ ਹਲੇ ਧਿਆਨ ਘੱਟ ਹੈ ਉਹ ਸਰਕਾਰ ਦਾ ਜੀ ਆ ਜਿਹੜੇ ਬੱਚੇ ਮਰ ਰਹੇ ਨੇ ਜੀ ਇਹ ਚੀਜ਼ ਬਣੀ ਘੱਟ ਹੈ ਧਿਆਨ ਹਲੇ ਜਿੱਦੇ ਤਿਆਰ ਹੋ ਗਿਆ ਫਿਰ ਸਾਡੇ ਕੁਛ ਨਾ ਕੁਛ ਟਿਕਾ ਹੋ ਜੂ ਅੱਜ ਜਿਹੜੇ ਚਿੱਟਾ ਹੈਗਾ ਪਿੰਡਾਂ ਦੇ ਵਿੱਚ ਸਰੇਆਮ ਲੋਕ ਵੇਚ ਰਹੇ ਮਾਲੋ ਮਾਲ ਹਾਂ ਸਾਡਾ ਬਹੁਤ ਬੁਰਾ ਹਾਲ ਹੈ ਜੀ ਸਰੇਆਮ ਵਿਕ ਰਹੇ ਹੈਗੇ ਜੀ ਕੋਈ ਕੰਟਰੋਲ ਨਹੀਂ ਹੈਗਾ ਜੀ ਤੁਹਾਨੂੰ ਲੱਗਦਾ ਕਿ ਇਹ ਸਵਾ ਸਾਲ ਤੋਂ ਵੱਧ ਦਾ ਸਮਾਂ ਸਰਕਾਰ ਨੂੰ ਹੋ ਗਿਆ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਹੋ ਰਿਹਾ ਸਭ ਕੁਝ ਨਹੀਂ ਨਹੀਂ ਕੋਈ ਖੁਸ਼ੀ ਹੈ ਬਈ ਜੀ ਜਮੀ ਸੇਮ ਤੋਂ ਸੇਮ ਸਾਨੂੰ ਦਿਖਾਉਂਦੇ ਨੇ ਇੰਨੇ ਫੜ ਲਏ ਤਸਕਰ ਇੰਨੇ ਫੜ ਲਏ ਕੁਛ ਨਹੀਂ ਡਾਲ ਡਰਾਮੇ ਨੇ ਤੁਹਾਨੂੰ ਕੀ ਲੱਗਦਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਸਨ ਉਹ ਕਹਿੰਦੇ ਸੀ ਮੈਂ ਆਮ ਘਰ ਦਾ ਮੁੰਡਾ ਤੇ ਮੈਂ ਆਮ ਘਰਾਂ ਦੀ ਜਿਹੜੀਆਂ ਸਮੱਸਿਆਵਾਂ ਉਹ ਸੁਣੂਗਾ ਮੈਨੂੰ ਦੁੱਖ ਲੱਗਦਾ ਉਹ ਕਹਿੰਦੇ ਹੁੰਦੇ ਸੀ ਕਿ ਜਦੋਂ ਕੋਈ ਵੀ ਚਿੱਟੇ ਦੇ ਨਾਲ ਨੌਜਵਾਨ ਮਰਦਾ ਪਰ ਅੱਜ ਵੀ ਉਹੀ ਹੋ ਰਿਹਾ ਇਹੀ ਕੁਛ ਹੈ ਦੇਖੋ ਉਹਨੂੰ ਵੀ ਚਾਹੀਦਾ ਹੱਥ ਬੰਨ ਕੇ ਬੇਨਤੀ ਹੈ ਉਹਨੂੰ ਵੀ ਚਾਹੀਦਾ ਵੀ ਤਰਸ ਕਰੇ ਦੁਨੀਆ ਤੇ ਜੀ ਕੁਛ ਨਾ ਕੁਛ ਬਦਲਾਅ ਕਰੇ ਜਿਹੜੀ ਉਮੀਦਾਂ ਨਾਲ ਉਹ ਜਿੱਤਿਆ ਸੀ ਜੀ ਉਹ ਤਰਸ ਕਰੇ ਸਾਡੇ ਤੇ ਜੀ ਜੇ ਚਿੱਟੇ ਨੂੰ ਖਤਮ ਕਰਨਾ ਚਾਹਵੇ ਸਰਕਾਰ ਤਾਂ ਜਿਹੜੇ ਲੋਕ ਪਿੰਡਾਂ ਦੇ ਵਿੱਚ ਵੇਚ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਜਿਹੜੇ ਵੱਡੇ ਲੋਕ ਨੇ ਉਹਨਾਂ ਨੂੰ ਕਿਸ ਤਰ੍ਹਾਂ ਹੱਲ ਹੋਣਾ ਚਾਹੀਦਾ ਸਰਕਾਰ ਨੂੰ ਕੋਈ ਵੱਡੀ ਚੀਜ਼ ਨਹੀਂ ਜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ ਜੀ ਹਾਂ ਇਹ ਸਾਨੂੰ ਖੜਿਆਉਣੇ ਜਿਵੇਂ ਮਰਜ਼ੀ ਦੇਈ ਚੱਲੇ ਸਰਕਾਰ ਸਰਕਾਰ ਕੋਲੇ ਸਾਰਾ ਹੱਲ ਹੈ ਜੀ ਉਹ ਕਹਿੰਦੇ ਨੇ ਅਸੀਂ ਆਟਾ ਦਾਲ ਫਲਾਨਾ ਫਲਾਨੇ ਕੰਮ ਕਰਦੇ ਤੁਹਾਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਕੰਮ ਚਿੱਟੇ ਇਹ ਚੀਜ਼ ਨਾਲ ਕੋਈ ਹੱਲ ਨਹੀਂ ਹੋਣ ਵਾਲਾ ਜੀ ਇਹ ਹੱਲ ਕੋਈ ਹੋਣ ਵਾਲਾ ਨਹੀਂ ਜੀ ਹਾਂ ਬੇਬੇ ਗਰਮੀ ਬੜੀ ਅੱਜ ਗਰਮੀ ਦੇ ਵਿੱਚ ਇੱਥੇ ਪਹੁੰਚੋ ਪਰਮਿੰਦਰ ਸਿੰਘ ਝੋਟਾ ਦੀ ਰਿਹਾਈ ਨੂੰ ਲੈ ਕੇ ਪਹੁੰਚੋ ਹਾਂ ਜੀ ਉਹਦੀ ਰਿਹਾਈ ਲਈ ਹਾਂ ਜੀ ਹਾਂ ਜੀ ਇਹੋ ਜਿਹੇ ਬਲਵਾਨ ਬੰਦੇ ਇਹੋ ਜਿਹੇ ਬਲਵਾਨ ਬੰਦੇ ਠੀਕ ਹੈ ਜੀ ਦੁਨੀਆ ਨੂੰ ਕੁਛ ਨਾ ਕੁਛ ਸੁਧਾਰ ਕਰਨਗੇ ਜੀ ਸਰਕਾਰ ਕਹਿ ਰਹੀ ਹੈ ਕਹਿੰਦੇ ਉਹ ਪਰਮਿੰਦਰ ਸਿੰਘ ਝੋਟਾ ਜਿਹੜਾ ਨੌਜਵਾਨ ਸੀ ਉਹ ਵੀ ਖੁਦ ਨਸ਼ਾ ਕਰਦੇ ਤੁਹਾਨੂੰ ਕਿੰਨਾ ਨਹੀਂ ਨਹੀਂ ਅਸੀਂ ਨਹੀਂ ਕਹਿ ਸਕਦੇ ਜੀ ਅਸੀਂ ਨਹੀਂ ਕਹਿ ਸਕਦੇ ਜੀ ਕੀ ਲੱਗਦਾ ਬੇਬੇ ਉਸ ਤਰ੍ਹਾਂ ਚਿੱਟਾ ਵਿਕ ਰਿਹਾ ਹਾਂ ਜੀ ਉਵੇਂ ਵਿਕ ਰਿਹਾ ਪਤਾ ਹੀ ਹੈਗਾ ਸਾਰੇ ਮਾਹੌਲ ਦਾ ਪਤਾ ਹੀ ਆਪਾਂ ਨੂੰ ਜੀ ਵਿਗੜਿਆ ਪਿਆ ਬੱਚੇ ਮਰੀ ਜਾਂਦੇ ਨੇ ਘਰੋ ਘਰ ਜੀ ਬੇਟਾ ਤੁਹਾਡੇ ਵੀ ਧੀਆਂ ਪੁੱਤ ਨੇ ਜਦੋਂ ਪੁੱਤ ਘਰੋਂ ਨਿਕਲਦੇ ਨੇ ਤੁਹਾਨੂੰ ਡਰ ਹੁੰਦਾ ਦਿਮਾਗ ਦੇ ਵਿੱਚ ਵੀ ਕਦੇ ਕੁਝ ਗਲਤ ਕੰਮ ਨਾ ਕਰਕੇ ਆ ਜੀ ਹਾਂ ਤੁਹਾਡੇ ਵਰਗੇ ਬੱਚੇ ਨੇ ਸਾਡੇ ਵੀ ਜੀ ਉਹ ਔਖਾ ਹੋ ਰਿਹਾ ਸਾਨੂੰ ਵੀ ਬੇਟਾ ਸਭ ਪਰਿਵਾਰ ਨੂੰ ਔਖਾ ਕਰਦੇ ਨੇ ਜੀ ਵੀ ਹਟਣਾ ਚਾਹੀਦਾ ਇਹ 20-20 ਸਾਲ ਦੇ ਬੱਚੇ ਨਾ ਬੈਠੇ ਮੀਟਿੰਗਾਂ ਕਰਦੇ ਨੇ ਤੇ ਇਕੱਠੀ ਉਹ ਕਰਕੇ ਉੱਥੇ ਫਿਰ ਮੀਟਿੰਗਾਂ ਕਰਕੇ ਫਿਰ ਘਰੋ ਘਰੀ ਆਪਦੇ ਸ਼ੋਰ ਮਚਾਉਂਦੇ ਨੇ ਕੋਈ ਖਾ ਕੇ ਮਰ ਗਿਆ ਕੋਈ ਟੀਕਾ ਲਾ ਕੇ ਮਰ ਗਿਆ ਬੁਰਾ ਹਾਲ ਹੈ ਸਰਕਾਰ ਨੂੰ ਇਸ ਤੇ ਕੰਮ ਕਰਨਾ ਚਾਹੀਦਾ ਕਰਨਾ ਅਸੀਂ ਇਹ ਉਮੀਦਾਂ ਨਾਲ ਜਿੱਤਿਆਈ ਸੀ ਸਰਕਾਰ ਇਹ ਤਾਂ ਸਾਨੂੰ ਉਮੀਦ ਹੈਗੀ ਸੀ ਪਰ ਹੁਣ ਥੋੜ੍ਹਾ ਜਿਹਾ ਵੀ ਸਰਕਾਰ ਦੇਖੇ ਕੀ ਕਰੀ ਜਾਂਦੀ ਹੈ ਇਹਨਾਂ ਵੀ ਧਿਆਨ ਦੇਵੇ